जस टीवी देख रहे हो तुम, मैं KP सिंह तुहाड़ा स्वागत करते हैं। करतारपुर लांघा खुल चुके है, करतारपुर लांघे की जो भी इस मंच तो डिबेट हुई तो असी होर लांघे खुलन की वार वार अपील भी की, वार गुजारिश भी की। करतारपुर लांघे जरिए श्री करतारपुर साहब दर्शन करके आया जो जत्था पहला वापस आया सी, जिंद बहुते सियासी आगू से असी उन्होंने भी वार वार सवाल किए। हूँ इन्होंने सवालों का असर है जो पार्लीमेंट तक पहुँच चुका है। अमृतसर तो मैंबर पार्लीमेंट गुरजीत सिंह ओजला ने मुद्दा चक लिया है, तो यह मुद्दा चुकया है कि अपील की गई है भारत पाकिस्तान दोनों सरकारों के व्यापार है जो दोहां मुल्कों के विचाले खुलना चाहिए है। 37 बिलियन डॉलर सालाना व्यापार की गुंजाइश है कि भारत पाकिस्तान के विचाले, पर एक वक्त यह आ गया कि 2 बिलियन डॉलर है जो सालाना व्यापार होने लग पाया, तो एक वक्त यह भी आ गया जो व्यापार बिल्कुल ठप हो गया। तो हूँ वक्त हैगा जो पंजाब इधरला पंजाब तो उधरला पंजाब वार वार डिमांड करता पाया है साढ़े लांघे खोल दते जा शांति के राह है जोड़े वो इस व्यापार के जरिए होर स्थापित हो सकन। असी सवाल एक पूछा कौन खोलेगा व्यापार के लांघे। अमृतसर तो MP गुरजीत सिंह ओजला ने पार्लीमेंट में की किया पहला सुन लिया। व्यापार साडा पाकिस्तान के नाल लगता बिल्कुल सर खत्म हो गया, और जो तो बालाकोट अटैक होया 16-2-2019 तो बिल्कुल बंद है। 5000 साढ़े लोग जोड़े कुली सी वो सीधे तौर पर अफेक्टेड होए, 10000 लोग सीधे तौर पर अफेक्टेड होए। मेरी हाथ जोड़ के बेनती है सदन में भी कि साडा व्यापार उतों खोलिया जाए, और 1500 करोड़ का व्यापार से जोड़ा अच्छ बंद हो गया और लोग बिल्कुल बाहर आ गए ने, उन्होंने घर चुल्हे नहीं पकते। सर मेरी आप दे राही बेनती है कि तुम इंटरवीन करो, ये व्यापार जोड़ा पाकिस्तान के नाल साडा है क्योंकि बार्डर डिस्ट्रिक्ट है गणेश खोलिया जाए। बड़ा सवाल इस डिबेट के पूछा जाएगा, भारत पाकिस्तान चाले व्यापार बंद होने का सब तो वध असर सिर्फ पंजाब से ही क्यों, हालांकि होर जोड़े पोर्ट है उन्होंने भी असर पैंता है, पर सब तो वध असर सिर्फ पंजाब से क्यों पैंता है, इस सवाल से असं बहस करा। पैनल साढ़े मौजूद हैगा, उन्होंने तारुफ करा रहे हैं डॉक्टर जगवंत सिंह इकोनमिस्ट ने, अर्थशास्त्री ने। डॉक्टर जगवंत सिंह हर का लंबा तजर्बा है, तो भारत पाकिस्तान के विचाले व्यापार को जिन्होंने बेहतर तरीके समझते हैं कि मोस्ट फेवर नेशन की होंगे है, तो जो समुद्री रस्ते राही व्यापार हो वाया किसी होर देश राही व्यापार हो मतलब होंगे कि। डॉक्टर जगवंत सिंह बहुत स्वागत है। हरजीत सिंह भुल्लर भारतीय जनता पार्टी के बुलाए अक्सर विदेश फेरिया से जाते रहते हैं, भारत पाकिस्तान के विचाले जी पॉलिसी है कि दोनों सरकारों की उस बारे अक्सर जिक्र करते रहते, इस करके भुल्लर साहब सद्या। भुल्लर साहब बहुत स्वागत है। डॉक्टर पहला गर्ग अक्सर पिंड के किसानों की गल करते हैं, गरीब गुरबियों की गल करते हैं कि जो गरीब गुरबियों की गल हो, कुड़ियों की गल हो, तो उनका व्यापार उनका रुजगार जो ठप हो जाए तो फिर डॉक्टर गर्ग को सदना लाजमी हो जाता। डॉक्टर गर्ग तुहाडा बहुत स्वागत है। प्रसम मजीत सिंह पॉलिटिकल एनालिस्ट तौर पर विचरते हैं। प्रसम मजीत सिंह अक्सर इतने बैठ के दोहां मुल्कां दे विचाले दोहां पंजाबां दे विचाले सांझ की गल करते रहते हैं, इस करके उन्होंने सद्या है। दोहां पंजाबां दे विचाले सांझ तो बन सकती हैगी है जे दिल्ली तो इस्लामाबाद दोहां पंजाबां दी सुन लैन। प्रसम मजीत सिंह तुहाडा बहुत स्वागत है। सब तो पहला सवाल भुल्लर साहब तुहानूं करजूंगा। भुल्लर साहब अमृतसर तो मैंबर पार्लीमेंट गुरजीत ओजला ने मुद्दा चुकया है, ये जरूरी नहीं है कि कांग्रेस ने मुद्दा चुकया है, ये जरूरी है कि पूरे खिते का मुद्दा है। भुल्लर साहब तो केंद्र सरकार इन पर की रिएक्ट करेगी? देखो इस तरह है भी ठीक है, उन्होंने बहुत अं वेलकम करते, उन्होंने मुद्दा चुकया है, और मुद्दे बारे ये नहीं कि केंद्र सरकार जी हैगी नॉलेज नहीं हैगी, केंद्र सरकार एक गलांघे जो खोलना नहीं चाहती हैगी। और भारतीय जनता पार्टी की सरकार चाहे वह वाजपेयी साहब के टाइम पर सी चाहे मोदी जी के टाइम पर आई, असी बार बार जोड़ा है जो पाकिस्तान है वह चंगे एक रिश्ते एक चंगा माहौल जोड़ा है क्रिएट करने की कोशिश की, और इस चीज़ को असी अखों ओले नहीं कर सकते भी जिस तरीके पाकिस्तान ने बार बार पिट छुरा मारिया, बार बार जोड़ा उन्होंने सानू चंगे रिश्ते बनाने की जगह साढ़े नाल जोड़े उन्होंने माहौल क्रिएट किए, चाहे वह पुलवामा हो चाहे वह इस तो पहला कारगिल हो, बहुत सारे उन्होंने केस किए, जैसे पठानकोट है गुरदासपुर का मामला है, जदों भी गलबात शुरू हुई है पाकिस्तान वालों हमेशा ही उस गलबात दूसरे तरीके जोड़ा है डैमेज करने की कोशिश की गई है। असी चाहते हैं कि उत्थे जोड़ा है व्यापार होना चाहिए क्योंकि व्यापार के नाल अगर जमीनी तौर पर जो व्यापार है वह जाते पंजाब के थ्रू हो सकता है राजस्थान के थ्रू हो सकता है, पंजाब का जिक्र ही नहीं होता। भुल्लर साहब सवाल है, भुल्लर साहब जिन्हें जिक्र कर रहे हो ठीक है, मुद्दे है कि यह करगिल की गल हैगी है पुलवामा बालाकोट की गल हैगी है, तुहाडी गल विच वजन हैगा भुल्लर साहब, पर वंड तो वड्डा दर्द तो कोई नहीं हैगा सी ना, वंड तो बाद भी असी व्यापार है जिहड़ा उहदे ते कोई ज़्यादा असर नहीं पिया सीगा, जिन्हें हुण असर पिया होया नहीं इस तरह नहीं हैगा कि असर नहीं पिया सीगा, लेकिन अज जे व्यापार बंद किया गया है वह सब तो व्डा जोड़ा डिसीजन है वह तो पाकिस्तान वालों लिया गया, पाकिस्तान ने तो जो जहाज के लांघे ने भी बंद किए हुए हैं, हवाई लांघे जोड़े ने हिंदुस्तान ने तो यह लांघे बंद नहीं किए, ना ही हिंदुस्तान वालों जोड़िया रोकों ने लाइया गई,
पर पाकिस्तान वालों जो है उन्होंने अपना जोड़ा सगा ये दिखाने वास्ते भी असं बहुत कुछ कर सकते हैं, पर तुम ये हालात देखो भी साढ़े इतने फिर भी असी अपने जोड़े जदों की व्यापारक तौर पर चीज़ा इधर होंगे सगिया असं कितने ना कि अपने आप को संभाल के बैठे हैं, पर जो हालात पंजाब के उधर ने पाकिस्तान के ने चाहे सब्जियां लैके आ टमाटर लैके आ प्याज में लैके आ होर चीज़ों लैके ने ओह जहा माड़ा हाल साढ़े वाले पास नहीं है। ठीक है बोलर साहब, मैं इस करके तो विरोधी पार्टी को सद्या नहीं गा, मैं सारे विद्वान सदे है जो समझा जा सके उस मुद्दे का हल है की है। डॉक्टर जगवंत सिंह, सवाल यह हैगा कि दोहां मुल्कां दे विचाले व्यापार बंद होने का असर है आम लोगों पर पैंता, बछिंदा पैंता, किसानों पर पैंता, उन्होंने किसानों पर पैंता खासकर जो खुदकुशियां करते पे है। डॉक्टर जगवंत सिंह, उन्होंने ख्याल इन्ह सियासी लोगों को नहीं आता जो इन्हों लगता है कि दुवाला व्यापार बंद होने इन्हों कोई घाटा नहीं पैंता? नहीं, राज जो जो राजनीतिक फैसले सरकार कर जो आम आदमी किस तरह पीसया जा रहा जो की नुकसान हो रहा, कई बार मन चाहता कि जो इदा हालात हो कोई भरपाई भी होनी चाहिए है, क्योंकि पोलीटल रीजन के करके जो फैसले किए वो चाहे इस पास का पंजाब हो जाए उस पास का पंजाब हो जिते लोगों का नुकसान होंगे तो उन्होंने कोई कंपनसेशन होनी चाहिए है। जदों भी बिजनेस ट्रेड या इंडस्ट्री समूथ नहीं चलती तो वह लोगों पर असर होंगे, कुछ लोग मजदूर के तौर पर काम कर रहे होंगे जिदा आजला ने क्या कि जेडे बॉर्डर उत्ते कुड़ी के तौर पर काम करते 5000 तो उन्होंने जो उन्होंने परिवार है उस तरीके असर तो होंगे, पर जो इस मौके की पोजिशन है कि जोड़ा व्यापार बंद होया ये जो बड़ी इनीशिएटिव कह लो कि बंद करने वालों जो पाकिस्तान वालों होया। जो 370 धारा का 6 अगस्त को फैसला होया तो 1 या 2 दिन बाद पाकिस्तान ने ट्रेड में बिल्कुल बंद करने की गल की है, अदरवाइज ट्रेड चल रहा है जिन्ना उस पोटेंशियल एक्सप्लैट नहीं होता। पाकिस्तान कोई फर्क नहीं पैंता गा जां भारत कोई फर्क नहीं पैंता पाकिस्तान व्यापार हो दोनों पैंता दोनों पैंता, पर क्योंकि उस मौके एक कह लो कि पोलिटिकल अपमैनशिप वाला इशू हों कि मैं ये कर रहे असं इन्होंने ये नहीं करा असं इन्होंने आ नहीं करा, वो पाकिस्तान के भी राजनीति उदा चलती है, हिंदुस्तान की राजनीति उदा चलती है, उस तरीके फैसले कर ले जाते हैं। पर जो इन दोनों मुल्कों के व्यापार का पोटेंशियल है वो जरूर एक्सप्लॉइट किया जाना चाहिए, और वो कराची तो कह लो वाया दुबई बॉम्बे का नहीं होना चाहिए, वो ये जो साडा इमीडिएट पंजाब नूं इग्नोर किया जा रहा कि नहीं जा रहा, मेरा बड़ा सवाल सदारण मैं ये महसूस करता कि हिंदुस्तान के पाकिस्तान के जो भी रिश्ते बिगड़ते हैं वो सब तो ज़्यादा नुकसान जो अपना है वो पंजाब में ही होंगे, कि कई तरीके दूँ मुश्किल सामने करने पैदा जे किसी मौके सिक्योरिटी अरेजमेंट का मुद्दा आ जाए तो साढ़े कुछ किसानों के खेत खाली करने पै जाते हैं, उन्होंने लांघा बंद हो जाता जा उस तरीके जोड़े हम ट्रेड का घटिया तो कुलियां की जॉब या एक्सपोर्ट इंपोर्ट उस पंजाब से तो सब तो ज़्यादा असर होंगे ही होंगे। पर मैं समझा कि हिंदुस्तान पाकिस्तान जोड़ा बिजनेस का एक अपने ट्रेड का पोटेंशियल है वो कभी भी पूरा एक्सप्लॉइट करने की कोशिश नहीं हुई, और वो पिछले यही कारण है कि दोनों मुल्कों के जोड़े दोनों मुल्क नहीं चाहते कि खुशहाल हो पिछले वो चाहते भी हो पर उन्होंने राजनीतिक तौर पर सूट करता है भी इस तरह गुस्से हैं कि असं आह काम नहीं करना तो असं आह काम नहीं करना। ठीक है, असं पुलवामा तो बात कर देंगे वो 370 तो बात कर देंगे। ठीक है, एक छोटा ब्रेक लेने, ब्रेक तो वापस आवेंगे। डॉक्टर गर्ग खरड़ को भी समझने की कोशिश करा कि प्रोफेसर मनजीत सिंह भी साढ़े ना मौजूद है कि डिबेट के कौन खोलेगा व्यापार के लांघे प्यार व्यापार के लांघे जो खुल जाएंगे दोहां खित्यां दे विच शांति आ जाएगी बहाली आ जाएगी, कहिंदे जो जेब च पैसा होवे उदों शांति अपने आप आ जाती हैगी, जदों गरीबी होवे ते जदों हंगर इंडैक्स दे विच डाटा देखा जाए जो जो जदों GDP की गल होवे फिर उदों सवाल पुछणे लाजमी हो जाते हैं। 5 ट्रिलियन की असीं गल करदे पए हैगे, 5 ट्रिलियन के इस मॉडल दे विच किहड़े किहड़े गुआंढी दे लई किन्नी किन्नी थां हैगी, ब्रेक तों वापस आ के सवाल होवेगा जरूर। सवाल एक पुछ रहे भारत पाकिस्तान विचाले व्यापार बंद होने का सब तो वध असर सिर्फ पंजाब ते ही क्यों? प्रसमजीत सिंह, इस सवाल का मैंने बहुत सीधा सीधा जवाब चाहिए जे तुहाडे कोल हैगा तो सिर्फ पंजाब ते ही क्यों असर होंदा है? देखो वो कई गल है, पहली गल तो आप समझनी चाहिए है कि जिस तरह असं कह रहे हैं कि पाकिस्तान भी उस तरह ही करता तो भारत भी उंज ही करता किसी हद तक गल ठीक है, पर जो लेटेस्ट जिमें करतारपुर के जो 9 तरीक न स्पीच दी इमरान खान ने उन्हें कहा कि असी दोवें पासे साडे देशां दे बड़ी गरीबी है इस करके सानू शांति रखनी चाहिए है दोस्ताना हाथ रखना चाहिए, और दूजी उन्हें इस गलते भी जोर दिता कि सानू अपने रिलेशन सुधार के जड़ा व्यापार का खोलना चाहिए, ये उन्हें उत्थे स्पेसिफिकली कहा।
जे इहदा मतलब है कि किते ना किते वह इस गल का उन्होंने तत्था सेक पाकिस्तान नूं जरूर सेक लग रहा है, क्योंकि साड़ी वलों जिहड़ा टोटल ट्रेड है बिटवीन इंडिया ते पाकिस्तान का 80% एक्सपोर्ट है, 20% इंपोर्ट है। साडा जिहड़ा साढ़े जिहड़े पंजाब नूं इस करके ज़्यादा असर पै रहा कि साडा भावें वह टमाटर या होर छोटियां मोटियां और उधरों जिहड़े मिनरल वगैरह आ रहे हैं जिवें सीमेंट जां होर भी उत्थे जिहड़ी भी मिनरल्स आ रहे हैं खास कर ते जां ड्राई फ्रूट्स आ रहे, वह सीधा सीधा पहलां पंजाब ते दिल्ली तक उहदा असर हुंदा उस ट्रेड का। सवाल यह है कि सवाल कला ट्रेड जिहड़ा उन्ना अमाउंट नहीं, फिर भी मैं तुहानूं कहिंदा जिहड़ा टोटल इंडिया का ट्रेड हैगा जां टोटल पाकिस्तान का ट्रेड हैगा उहदे जे उहदे अनुमान दे उहदे मुताबिक तुसीं देखो तो भारत और पाकिस्तान का ट्रेड बहुत निगलीजिबल, बहुत थोड़ा ठीक है, बहुत ठीक है, मान गया एक दो परसेंट ही हैगा। पर जो ट्रेड हुंदा है ना वह कला ट्रेड चीज़ों का नहीं हुंदा, उहदे च सद्भावना प्यार, तुसीं पुराना सिल्क रूट देख लो किवें लोक उत्थों उन्होंने सभ्याचार नूं लैके आउंदे सी, उन्हां दीआं मोरल वैल्यूज़ नूं लैके आउंदे, उन्हां दे सिस्टम नूं समझ के आउंदे, उन्हां दी भाषा सीख के आते, अपनी भाषा सिखा के आते, बहुत चीजा का दान प्रदान हों, एक सोशल फैब्रिक बनता, एक तुम समझ बन। कौन नहीं चाहता सोशल फैब्रिक हो? हाँ जी, मेरा सवाल ही है कौन नहीं चाहता सोशल फैब्रिक हो? कौन नहीं चाहता? जिन्हें फायदा इस गल का, जिन्हें 24 घंटे के जे कोई माड़ी जी तुम गल इतने कह दौ कि आह गल बई गलत हो रही है, हूँ जे एन जू के बच्चे ही है उत्तर सब तो वह तो उही है कि वो जी टुकड़े टुकड़े कहें, इस करके टैंक रख दौ गेट के उत्ते, यहोजियां गल् जिन्हों नहीं बिल्कुल नहीं ना किस करके कह रहा अज सू जे कोई भी थोड़ी जी विरोधता गल स्टेट की करता तो जी सा फैडरल गौरमेंट खास करके उन्हों का की रिस्पोंस होंगे, इनू भेजो पाकिस्तान। इस करके जिहड़ा वो एक ऐं बनाता कि जिवें दुश्मनां दा जिथे लोग इंसान ना होण, खास किस्म के जिहड़े आ ड्रेडफुल टैररिस्ट होण, उहो ही सारे कुछ रहिंदे आ, तो उत्थे इहनूं भेजो तां कि इस करके मैं कहिंदा तुसीं जिहड़ा इस सवाल च वजन हैगा तुहाडे किहनूं फायदा इन्हां चीज़ां दा, इन्हां लोकां नूं फायदा। डॉक्टर गर्ग, जदों दोहां मुल्कां दी गल हुंदी है दोहां पंजाबां दा जिक्र पहलां छिड़दा हैगा, सब तो ज़्यादा दोहां पंजाब ही प्रभावित हुंदे आ। बिल्कुल हुंदे ने, किवें हुंदे ने? हाँ, कि अटारी का बॉर्डर लै लो, बाघे का लै लो, फाजिलका का लै लो, फाजिलका बंगल दे तो हुसैनी वाला लै लो, फिरोजपुर का, ये सारे लैंड रूट सब तो नेड़े दे पंजाब दोनों पंजाबों नूं जोड़दे ने। इहदे विच की है कि सारा जिहड़ा साडा इत्थे जिहड़े मैं इहनूं होर बॉर्डर च लैके जावां, जे साडा किसान खुदकुशी कर रहा है, साडा मजदूर बेरोज़गार है, साडी इकोनमी थले जा रही है, जद ये व्यापार खुलदा इहदे नाल इत्थे सब्जियां इत्थों जाणगियां, आ टमाटर पहला रोक रखे ने, इतों का जोड़ा कॉटन है वो वैल्यू बधेगी क्योंकि उत्थे धागा बना काम उन्होंने को बहुत ज़्यादा है। सो साडा जोड़ा इतों व्यापार साडा समान साढ़ा 80% असं व्यापार कर रहे हैं, भावें असं थोड़ा कह दीए पाकिस्तान ने जरूर हूँ बंद करे कोई शक नहीं, पर जब भी क्यों ये हो क्यों रहा मैं इस गल आवगा पहला, जब भी किसी सरकार का इकनोमिक तौर पर क्राइसिस हों एक दुश्मन लगती है लोगों के सामने। 1983 इंदिरा गांधी ने 5000 SDR का पहली बारी कर्जा लिया कमर्शियल लोन, तो उदो इकोनमी एक बारी थले जान लगी सी, तो उन्हें एक दुश्मन लभ्या सिख। अज जी सरकार है इन्हें तो खरे तो आइडिया ही यह है ना भी मुसलमान दे तो उल्टी मुसलमान क्रिश्चन, पर क्रिश्चन का इन्नी कोई बहुती महत्ता नहीं रखते, दूजी गल क्रिश्चन वर्ड तकड़ी है इस करके थोड़ा जहाँ चुप रहिंदे ने, मुस्लिम दी जिहड़ी वर्ड है ना तो उन्नी तकड़ी है, वह तो साडे नाल भी पिछे ने कई गल्लां च, ते उहनां दे नाल असीं लोहा लिया होया है। जद साडा मुल्क इस गल दे उत्ते इक हुआ बना के पेश करना है तो उहदी सारी गल्लां हुण मैं इक आपां देखिए, जद पहला लंघ दी गल होई खुलण दी उह होया इनागुरेशन, उदों इमरान खान तो कह रहा भी ये सानू व्यापार नूं भी खोलेगा, साडे रिश्ते भी चंगे करेगा, दोनों मुल्कां च गुरबत है, पर साडे हुण उहनां दे निधन हो चुके आ। सुषमा स्वराज जी जिन्हां नूं मैं बहुत वारी मिलिया होया, तो जिहड़े 1978 वाले सुषमा स्वराज जी सीगे कोई होर ही बने हुए सी, उह कहिंदा ना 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 ये कल्ले गुरुद्वारे दे लांघे तो सवाए होर कुछ नहीं समझा। तुसीं देखो भी असीं हर गल दे उत्ते कहिंदा इस तों किन टप्पणा, असीं कहिंदा इह आई एस आई, असीं तां इह लांघे च कही जाणा भी आई एस आई आ जाऊ इत्थे, तां इतने तो ठीक है आई एस आई मूँ की आती नहीं। जे आप पठानकोट दीना नगर की गल करते हैं, पठानकोट की छावनी दे विच एड्डी वड्डी छावनी च वो उन्होंने पाकिस्तान ने उन्होंने लिया की उन्होंने अफसर भी आज देख लो, जे सलविंदर सिंह उत्थे जांदा है सलविंदर सिंह किहदा सी, उन्हें किने सज़ा दी, उन्हें कहा ना भी मैं तो गया तो समगलिंग वास्ते सी, उस वास्ते सी नशा वास्ते, फिर गड़बड़ दूजी हो गई। सो जद असी एक फैसला कर लिया ना तो असी आपदे उस तकड़ा कर सकते, असी सिर्फ एक दुश्मन खड़ा करना है, दुश्मन खड़ा कर दूजी गल यह भी है मैं भी कहने तैयार हाँ कि ना कि केंद्र दी सरकारां दा पंजाब दे नाल वितकरा रहा है,
ਉਹ ਪੰਜਾਬ ਦੇ ਲੋਕ ਕਿਉਂਕਿ ਜ਼ਿਆਦਾ ਐਸੇ ਨੇ ਜਿਹੜੇ ਅੱਖ ਚੱਕ ਪਾ ਕੇ ਗੱਲ ਕਰਦੇ ਨੇ। ਮੈਨੂੰ ਡਟ ਕਰਕੇ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ ਤੁਸੀਂ, ਕੇਂਦਰ ਦਾ ਪੰਜਾਬ ਨਾਲ ਹੀ ਵਿਤਕਰਾ ਕਿਉਂ? ਮੈਂ ਇਸੇ 'ਤੇ ਆ ਰਿਹਾ, ਬਿਲਕੁਲ ਠੀਕ ਹੈ ਤੁਹਾਡਾ ਸਵਾਲ, ਜਾਇਜ਼ ਸਵਾਲ ਹੈ। ਉਹ ਵਿਤਕਰਾ ਇਸ ਕਰਕੇ ਹੈ ਕਿ ਪੰਜਾਬ ਨੇ ਹਿਸਟੋਰੀਕਲੀ ਪੰਜਾਬ ਨੂੰ ਜੇ ਦੇਖੀਏ, ਚਾਹੇ ਉਹ ਪੁਲਿਸ ਨੇ ਜੰਗ ਕਰੀ, ਚਾਹੇ ਉਹ ਦੁਬਾਦ ਹੋਇਆ, ਚਾਹੇ ਉਹ ਅਹਿਮਦ ਸ਼ਾਹ ਅਬਦਾਲੀ ਆਇਆ, ਚਾਹੇ ਉਹ ਮੁਹੰਮਦ ਗੌਰੀ ਆਉਂਦਾ ਸੀ, ਜਦ ਵੀ ਕੋਈ ਇੱਥੇ ਆਏ ਨੇ ਉਦੋਂ ਪੰਜਾਬ ਨੇ ਡਟ ਕੇ, ਈਵਨ ਆਜ਼ਾਦੀ ਦੀ ਲੜਾਈ 'ਚ ਪੰਜਾਬੀਆਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਨੇ, ਉਸ ਕਰਕੇ ਸਿੱਖਾਂ ਨੇ ਪੰਜਾਬ ਵਾਲੇ ਅੱਖ ਚੱਕ ਪਾ ਕੇ ਗੱਲ ਕਰਨ ਦੀ ਜ਼ਿਆਦਾ ਆਦਤ 'ਚ ਨੇ। ਚਾਹੇ ਐਮਰਜੈਂਸੀ ਦਾ ਵਿਰੋਧ ਕਰਨ ਦੀ ਗੱਲ ਸੀ ਤਾਂ ਵੀ ਪੰਜਾਬੀਆਂ ਨੇ ਜ਼ਿਆਦਾ ਕਰਿਆ, ਲਗਾਤਾਰ ਮੋਰਚਾ ਲੱਗਿਆ ਰਿਹਾ, ਚਾਹੇ ਖੁਸ਼ਹਾਲੀ ਕੇ ਟੈਕਸ ਇੱਥੇ ਲੱਗੇ ਤਾਂ ਵੀ। ਸੋ ਜਦ ਜਿਹੜੇ ਪੰਜਾਬੀ ਨੇ ਉਹ ਅਣਖ ਨਾਲ ਗੱਲ ਕਰਦੇ ਨੇ ਅਤੇ ਉਹ ਆਪਣੀ ਬੋਲੀ, ਆਪਣਾ ਸੱਭਿਆਚਾਰ ਉਹਨੂੰ, ਹਾਲਾਂਕਿ ਬਹੁਤ ਜ਼ਿਆਦਾ ਕਾਸਮੋਪੋਲੀਟਨ ਬਦਲਦੇ ਬਹੁਤ ਛੇਤੀ ਨੇ, ਗ੍ਰੀਨ ਰੈਵੋਲਿਊਸ਼ਨ ਪੰਜਾਬ ਨਹੀਂ ਲਿਆਉਂਦਾ ਸਭ ਤੋਂ ਪਹਿਲਾਂ, ਸੋ ਉਹਦੇ ਉੱਤੇ ਕੇਂਦਰ ਸਰਕਾਰ ਨੂੰ ਕਿਤੇ ਨਾ ਕਿਤੇ, ਕੇਂਦਰ 'ਚ ਕਿਤੇ ਨਾ ਕਿਤੇ, ਚਾਹੇ ਜਿਹੜੀ ਮਰਜ਼ੀ ਸਰਕਾਰ ਹੋਵੇ, ਉਹਦੇ ਮਨ 'ਚ ਬੇਸਿਕਲੀ ਪੰਜਾਬ ਦੇ ਪ੍ਰਤੀ ਇੱਕ ਨੈਗੇਟਿਵ ਐਟੀਟਿਊਡ ਰਹਿੰਦਾ। ਠੀਕ ਹੈ, ਅਤੇ ਉਹ ਇੱਕ ਲਾਈਨ 'ਚ ਕਹਾਂਗਾ, ਉਹਦਾ ਸਬੂਤ ਵੱਡਾ ਸਭ ਤੋਂ ਇਹ ਹੈ ਵੀ 20 ਸਾਲ ਲੱਗ ਗਏ ਸਾਨੂੰ ਪੰਜਾਬੀ ਭਾਸ਼ਾ ਉਹਦੇ ਸ਼ੈਡਿਊਲ 'ਚ ਹੋਣ ਦੇ ਬਾਵਜੂਦ ਪੰਜਾਬੀ ਸੂਬਾ ਲੈਣ ਨੂੰ, ਕਿ ਜੀ ਸਾਡਾ ਸੂਬਾ ਤਾਂ ਦੇ ਦਿਓ। ਠੀਕ ਹੈ, ਅਰਜੀਤ ਭੁੱਲਰ, ਜੋ ਡਾਕਟਰ ਗਰਗ ਨੇ ਗੱਲ ਕਹੀ ਹੈਗੀ ਆ, ਪੰਜਾਬੀ ਅਣਖੀ ਨੇ ਅਤੇ ਉਸ ਅਣਖ ਦਾ ਡਰ ਆ ਜਿਹੜਾ, ਜਾਂ ਖੌਫ ਹੈ, ਜਾਂ ਖਦਸ਼ੇ ਹੈਗੇ ਆ, ਉਹ ਕਿਤੇ ਨਾ ਕਿਤੇ ਕੇਂਦਰ ਦੀਆਂ ਸਰਕਾਰਾਂ ਵਿੱਚ ਰਹਿੰਦੇ ਆ। ਹੁਣ ਤੁਸੀਂ ਪੰਜਾਬੀ ਹੋ ਕੇ ਜਵਾਬ ਦੇਣਾ ਜਾਂ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਹੋ ਕੇ ਜਵਾਬ ਦੇਣਾ, ਤੁਸੀਂ ਫੈਸਲਾ ਕਰਨਾ। ਦੇਖੋ, ਮੈਂ ਤੁਹਾਨੂੰ ਕਿੰਨੀ ਗੱਲ ਸਮਝ ਲੱਗੀ ਗਰਗ ਸਾਹਿਬ ਦੀ, ਮੈਨੂੰ ਤਾਂ ਕੁਝ ਗੱਲ ਬਾਹਲੀ ਸਮਝ ਨਹੀਂ ਲੱਗੀ, ਕਿਉਂਕਿ ਕਦੀ ਇਹਨਾਂ ਨੇ ਕੋਈ ਲਾਈਨ ਫੜ ਲਈ, ਕਦੀ ਕੋਈ ਲਾਈਨ ਫੜ ਲਈ, ਕਈ ਮਤਲਬ 5-7 ਮਿੰਟ ਦੇ ਵਿੱਚ ਕਈ ਲਾਈਨ ਇਹਨਾਂ ਨੇ ਫੜ ਲਈ। ਮੈਂ ਤੁਹਾਨੂੰ ਲਾਈਨ ਦੇ ਦਿੰਦਾ, ਪੰਜਾਬੀ ਅਣਖੀ ਹੈ। ਤੁਸੀਂ ਜਿਹੜੀ ਮੈਨੂੰ ਲਾਈਨ ਦਿੱਤੀ, ਮੈਂ ਉੱਤੇ ਤੁਹਾਨੂੰ ਜਵਾਬ ਦੇ ਦਿੰਦਾ। ਹਾਂ, ਦੇਖੋ, ਆਪਾਂ ਗੱਲ ਕਰ ਰਹੇ ਹਾਂ ਲਾਂਘਾ ਖੁੱਲ੍ਹਣ ਦੀ, ਲਾਂਘਾ ਨਾ ਖੁੱਲ੍ਹਣ ਕਰਕੇ ਜਿਹੜੇ ਨੁਕਸਾਨ ਹੋਣੇ ਨੇ ਵਪਾਰ ਦੇ, ਉਹਦੀ ਗੱਲ ਕਰ ਰਹੇ ਹਾਂ। ਪੰਜਾਬੀਆਂ ਦੀ ਅਣਖ ਨੂੰ ਨਾ ਤਾਂ ਕੋਈ ਚੈਲੰਜ ਕਰ ਸਕਦਾ ਹੈ, ਨਾ ਹੀ ਕਦੀ ਇਹ ਚੈਲੰਜ ਹੋਣੀ ਹੈ ਇਹ 'ਚ। ਨਾ ਤੁਸੀਂ ਡਿਨਾਈ ਕਰ ਸਕਦੇ ਹੋ, ਨਾ ਗਰਗ ਸਾਹਿਬ ਡਿਨਾਈ ਕਰ ਸਕਦੇ ਆ, ਨਾ ਹਿੰਦੁਸਤਾਨ ਦੀ ਸਰਕਾਰ ਡਿਨਾਈ ਕਰ ਸਕਦੀ ਹੈ, ਨਾ ਜਿਹੜੇ ਅੰਗਰੇਜ਼ ਇੱਥੇ ਰਾਜ ਕਰ ਗਏ ਨੇ ਸਾਲ ਉਹ ਡਿਨਾਈ ਕਰ ਸਕਦੇ ਨੇ, ਨਾ ਜਿਹੜੇ ਮੁਹੰਮਦਨ ਰਾਜ ਕਰ ਗਏ ਉਹ ਡਿਨਾਈ ਕਰ ਸਕਦੇ ਨੇ ਇਹਨਾਂ ਦੀ ਅਣਖ ਨੂੰ। ਜੇ ਇਹਨਾਂ 'ਚ ਅਣਖ ਨਾ ਹੁੰਦੀ ਤਾਂ ਇੰਨੀਆਂ ਕੁਰਬਾਨੀਆਂ ਨਾ ਦਿੰਦੇ, ਗੁਰੂ ਮਹਾਰਾਜ ਜਿਹੜੇ ਕੁਰਬਾਨੀਆਂ ਦੇ ਗਏ ਜਾਂ ਜਿਨ੍ਹਾਂ ਨੇ ਲੜਾਈਆਂ ਲੜੀਆਂ ਉਹ ਨਾ ਹੁੰਦੀਆਂ। ਅੱਜ ਇੱਕ ਸਿੱਖ ਧਰਮ ਜਿਹੜਾ ਜਿਹਦੀ ਨਹੀਂ ਰੱਖੀ ਗਈ ਉਹ ਨਾ ਰੱਖੀ ਜਾਂਦੀ। ਇਸ ਕਰਕੇ ਆਪਾਂ ਐਵੇਂ ਉਸ ਚੀਜ਼ ਨੂੰ ਇੰਨਾ ਵੱਡਾ ਚੈਲੰਜ ਲਈ ਜਾਈਏ। ਚਲੋ, ਤੁਸੀਂ ਅਸੈਪਟ ਕਰ ਦਿਓ, ਮੈਂ ਤੁਹਾਡਾ ਧੰਨਵਾਦ ਕਰਦਾ, ਪਰ ਕਿਸੇ ਵੀ ਸਿੰਘ ਨੂੰ ਅੱਜ ਤੱਕ ਭਾਰਤ ਰਤਨ ਨਹੀਂ ਮਿਲਿਆ, 48 ਮਿਲ ਚੁੱਕੇ ਹੁਣ ਤੱਕ। ਜਿਹੜਾ ਵਪਾਰ ਹੈ, ਅਸੀਂ ਵਪਾਰ ਦੀ ਗੱਲ ਕਰ ਰਹੇ ਸੀਗੇ ਕਿ ਵਪਾਰ ਕਿਉਂ ਬੰਦ ਹੋਇਆ ਦੋਨਾਂ ਪਾਸੇ, ਔਰ ਉਹਦੇ ਵਿੱਚ ਪ੍ਰੋਫੈਸਰ ਸਾਹਿਬ ਨੇ, ਕਿਉਂਕਿ ਉਹਨਾਂ ਦੀ ਇੱਕ ਲਾਈਨ ਹੈਗੀ ਹੈ ਕਿ ਉਹਨਾਂ ਨੇ ਹਰ ਲਾਈਨ ਦੇ ਵਿੱਚ ਆ ਕੇ ਉਹ 'ਚ 370 JNU ਮੁਸਲਮਾਨ ਉਹਨਾਂ ਨੇ ਉਹ ਵੀ ਖਿੱਚਣੇ ਹੁੰਦੇ ਆ, ਉਹਨਾਂ ਨੇ ਉਹ ਵੀ ਉਹਦੇ ਨਾਲ ਜੋੜਤਾ। ਮੈਂ ਇੱਕੋ ਗੱਲ ਬੇਨਤੀ ਕਰੂੰਗਾ ਕਿ ਜਦੋਂ ਆਪਾਂ ਇੱਕ ਟੌਪਿਕ ਦੇ ਉੱਤੇ ਗੱਲ ਕਰ ਰਹੇ ਹੋਈਏ, ਆਪਾਂ ਉਸ ਟੌਪਿਕ ਦੇ ਰਹੀਏ ਤਾਂ ਵਧੀਆ ਗੱਲ ਹੈਗੀ ਹੈ, ਜਦੋਂ JNU ਦੀ ਗੱਲ ਕਰਾਂਗੇ ਉਦੋਂ ਤਾਂ ਘੰਟਾ ਸਿਰ ਡੇਢ ਘੰਟਾ ਲੱਗਦਾ। ਨਹੀਂ, ਉਹਨਾਂ ਨੂੰ ਤੁਸੀਂ ਕਿਉਂ ਉਸ ਚੀਜ਼ ਨੂੰ ਇੰਟਰਪ੍ਰੀਟ ਕਰਦੇ ਹੋ? ਨਹੀਂ, ਉਹ ਕਰਨਾ ਜ਼ਰੂਰੀ ਹੈ, ਜ਼ਰੂਰੀ ਹੈ। ਮੈਂ ਰੋਕਾਂ JNU ਤੇ ਮੈਂ ਵੱਖਰੀ ਡਿਬੇਟ ਕਰ ਲੂੰਗਾ, ਤੁਹਾਨੂੰ ਸੱਦ ਲੂੰਗਾ ਉਦੋਂ। ਗੱਲ ਇਸ ਤਰ੍ਹਾਂ ਹੈ ਕਿ ਮੈਂ ਸਾਡੇ ਐਕਸਪਰਟ ਨੇ ਉਹਨਾਂ ਦੇ ਨਾਲ ਗੱਲਾਂ ਬਿਲਕੁਲ ਸਹਿਮਤ ਹੈ ਕਿ ਇਕੱਲਾ 5000 ਲੋਕ ਜਿਹੜੇ ਉੱਥੇ ਕੁੱਲੀ ਸੀਗੇ ਉਹਨਾਂ ਦੇ ਨਾਲ ਹੀ ਡੈਮੇਜ ਨਹੀਂ ਹੋ ਰਿਹਾ, ਉਹਨਾਂ ਦੇ ਪਰਿਵਾਰ ਡੈਮੇਜ ਨਹੀਂ ਹੋ ਰਹੇ, ਚਾਹੇ ਉਹ 25000 30000 ਦੇ ਆਬਾਦੀ ਹੋਵੇ। ਉੱਥੇ ਜਿਹੜਾ ਛੋਟਾ ਵਪਾਰੀ ਹੈ, ਜਿਨ੍ਹਾਂ ਨੇ ਉੱਥੋਂ ਦੀ ਲੋਕਾਂ ਨੇ ਪੈਸਾ ਕਮਾ ਕੇ, ਜਿਨ੍ਹਾਂ ਨੇ ਵਪਾਰ ਕਰਨ ਆਉਣਾ, ਟਰੱਕਾਂ ਵਾਲਿਆਂ ਨੇ ਆਉਣਾ, ਹੋਰ ਲੋਕਾਂ ਨੇ ਆਉਣਾ, ਛੋਟੇ ਹੋਟਲ ਆਉਣੇ ਨੇ, ਢਾਬੇ ਆਉਣੇ ਨੇ, ਉਹ ਸਾਰਾ ਡੈਮੇਜ ਹੁੰਦਾ ਉੱਥੇ, ਔਰ ਬਹੁਤ ਵੱਡੇ ਸਕੇਲ ਦੇ ਉੱਤੇ ਉਸ ਏਰੀਏ ਨੂੰ ਇਸ ਚੀਜ਼ ਦਾ ਸੈਟਬੈਕ ਹੈਗਾ, ਇਹ 'ਚ ਦੋ ਰਾਏ ਨਹੀਂ ਹੈਗੀਆਂ। ਲੇਕਿਨ ਮੈਂ ਫਿਰ ਉਹੀ ਗੱਲ ਕਹਿੰਦਾ ਕਿ ਜੋ ਵਤੀਰਾ ਪਾਕਿਸਤਾਨ ਦਾ ਬਾਰ ਬਾਰ ਹੋ ਰਿਹਾ, ਇੱਕ ਸਾਂਝ ਰੱਖਣ ਵਾਲਾ ਵਤੀਰਾ ਤਾਂ ਉਹਦੇ ਵੱਲੋਂ ਕਦੀ ਵੀ ਨਹੀਂ ਹੁੰਦਾ। ਅੱਜ ਅਗਰ ਲਾਂਘਾ ਵੀ ਖੋਲ੍ਹਿਆ ਗਿਆ ਹੈ, ਇੱਥੇ ਗੱਲ ਆਈ ਲਾਂਘੇ ਦੇ ਉੱਤੇ ਵੀ ਸੁਸ਼ਮਾ ਸਵਰਾਜ ਨੇ ਕਿਹਾ ਸੀ, ਸੁਸ਼ਮਾ ਸਵਰਾਜ ਨੇ ਤਾਂ ਸਿਰਫ ਇਹ ਕਿਹਾ ਵੀ ਇਹ ਲਾਂਘੇ ਦੀ ਜਿਹੜੀ ਗੱਲ ਹੈ, ਕਿਉਂਕਿ ਉਹਨੇ ਲੁਕਾ ਕੇ ਨਹੀਂ ਰੱਖਣਾ ਚਾਹੁੰਦੇ ਸੀ ਵੀ ਇਹ ਲਾਂਘਾ ਕਿਸ ਕਿੰਨਾ ਜਿਹੜਾ ਖੁੱਲ੍ਹੇਗਾ, ਐਵੇਂ ਵਧਾ ਕੇ ਨਹੀਂ ਗੱਲ ਕਰਨਾ ਚਾਹੁੰਦੇ ਸੀਗੇ, ਸਾਡੇ ਕੋਲ ਉਹ ਵੀ ਐਕਸੈਪਟ ਨਹੀਂ ਨਾ ਹੁੰਦੀ। ਜਦੋਂ ਲਾਂਘੇ ਦੀ ਗੱਲ ਚੱਲੀ, ਲਾਂਘਾ ਖੁੱਲ੍ਹਣਾ ਸ਼ੁਰੂ ਹੋ ਗਿਆ, ਪਾਕਿਸਤਾਨ ਦੇ ਬਹੁਤ ਹੀ ਮਹੱਤਵਪੂਰਨ ਲੋਕਾਂ ਨੇ, ਜਿਹ 'ਚ ਮੰਤਰੀ ਵੀ ਸ਼ਾਮਿਲ ਨੇ, ਜਿਹਦੇ ਵਿੱਚ ਉਹਨਾਂ ਦੇ ਆਰਮੀ ਦੇ ਐਕਸ ਚੀਫ ਵੀ ਸ਼ਾਮਿਲ ਨੇ, ਜਿਨ੍ਹਾਂ ਨੇ ਬਾਰ ਬਾਰ ਕਮੈਂਟ ਕੀਤੇ, ਆਪਾਂ ਉਹਨਾਂ ਦੀ ਗੱਲ ਤਾਂ ਕਰਦੇ ਨਹੀਂ ਵੀ ਉਹਨਾਂ ਨੇ ਕੀ ਕਮੈਂਟ ਕੀਤੇ, ਲੇਕਿਨ ਸਰਕਾਰ ਜਿਹੜੀ ਹਿੰਦੁਸਤਾਨ ਦੀ ਸੀ ਬੜੀ ਸੰਜੀਦਗਾ ਤਰੀਕੇ ਨਾਲ, ਬੜੀ ਹਲੀਮੀ ਦੇ ਨਾਲ ਇਹਨਾਂ ਨੇ ਉਹ 'ਚ ਕੋਈ ਭਾਰਤ ਦੇ ਉੱਪਰ ਰਾਸ਼ਟਰਪਤੀ ਕਹਿੰਦੇ ਆ ਪੀਸ ਕੋਰੀਡੋਰ ਸਥਾਪਿਤ ਹੋ ਰਿਹਾ, ਉਹਨਾਂ ਦੀ ਤਾਂ ਮੰਨ ਲਓ ਕਿ ਉਹਨਾਂ ਦੀ ਵੀ ਨਹੀਂ ਮੰਨ। ਬਿਲਕੁਲ, ਚਲੋ ਠੀਕ ਹੈ, ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਬਹੁਤ ਸਾਰੇ ਸਵਾਲ ਹੈਗੇ ਆ ਜਿਹੜੇ ਪੁੱਛਣ ਲਾਜ਼ਮੀ ਹੈਗੇ ਆ, ਪਰ ਇਹਨਾਂ ਸਵਾਲਾਂ ਦੇ ਵਿਚਾਲੇ ਹੋਰ ਮੁੱਦੇ ਵੀ ਆ ਜਾਂਦੇ ਹੈਗੇ ਆ, ਕੋਸ਼ਿਸ਼ ਕਰਾਂਗੇ ਜਿਹੜੇ ਹੋਰ ਮੁੱਦੇ ਵਿੱਚ ਆ ਜਾਂਦੇ ਹੈਗੇ ਉਹਨਾਂ ਨੂੰ ਪਾਸੇ ਰੱਖ ਕੇ ਸਿਰਫ ਕੌਂਸਲਟ ਕੀਤਾ ਜਾਵੇ। ਭਾਰਤ ਪਾਕਿਸਤਾਨ ਦੇ ਵਿਚਾਲੇ ਵਪਾਰ ਦੀ ਗੱਲ ਜੇ ਹੋ ਰਹੀ ਹੈਗੀ ਹੈ ਤਾਂ ਦੋਹਾਂ ਪੰਜਾਬ
ਸਵਾਲ ਇੱਕੋ ਪੁੱਛਣ ਸਵਾਲ ਅਸੀਂ ਇਹ ਪੁੱਛਣੇ ਭਾਰਤ ਪਾਕਿਸਤਾਨ ਵਿਚਾਲੇ ਵਪਾਰ ਬੰਦ ਹੋਣ ਦਾ ਸਭ ਤੋਂ ਵੱਧ ਅਸਰ ਸਿਰਫ ਪੰਜਾਬ 'ਤੇ ਹੀ ਕਿਉਂ? ਪੁਲਿਸ ਫਟਾਫਟ ਆਪਦੀ ਗੱਲ ਪੂਰੀ ਕਰ ਲਓ। ਦੇਖੋ ਇਕੱਲਾ ਪੰਜਾਬ 'ਤੇ ਨਹੀਂ, ਜਿਹੜਾ ਹਵਾਈ ਰਸਤਾ ਹੈਗਾ ਜਿਹੜਾ ਰੋਕਿਆ ਗਿਆ ਪਾਕਿਸਤਾਨ ਵੱਲੋਂ, ਉਹਦੇ ਵਿੱਚ ਰੋਜ਼ ਦਾ ਜਿਹੜਾ ਹੈਗਾ ਆਲਮੋਸਟ 100-150 ਕਰੋੜ ਦਾ ਪੰਜਾਬ ਜਿਹੜੀਆਂ ਹਿੰਦੁਸਤਾਨ ਦੀਆਂ ਏਅਰਲਾਈਨਸ ਨੇ, ਹਿੰਦੁਸਤਾਨੀ ਸਰਕਾਰ ਹੈ, ਇਹਨੂੰ ਉਹਦਾ ਵੀ ਘਾਟਾ ਪੈ ਰਿਹਾ ਔਰ ਦੂਜੇ ਪਾਸੇ ਪਾਕਿਸਤਾਨ ਨੂੰ ਵੀ ਪੈ ਰਿਹਾ। ਇਹਨਾਂ ਕੀ ਪਾਕਿਸਤਾਨ ਨੂੰ ਪੈ ਰਿਹਾ, ਉਹਨਾਂ ਨੂੰ ਰੋਜ਼ ਦਾ ਜਿਹੜਾ ਹੈਗਾ 200 ਕਰੋੜ ਦੇ ਜਿਹੜਾ ਹੈਗਾ ਨੁਕਸਾਨ ਹੋ ਰਿਹਾ। ਹੁਣ ਤੱਕ ਜਿੰਨੇ ਵਾਰੀ ਵੀ ਤਣਾਅ ਹੋਇਆ ਭੁੱਲਰ ਸਾਹਿਬ, ਸਾਨੂੰ ਇਹ ਮੰਨਣਾ ਪਊਗਾ ਕਿ ਸਭ ਤੋਂ ਵੱਧ ਅਸਰ ਸਿਰਫ ਪੰਜਾਬ 'ਤੇ ਹੋਇਆ, ਬਾਕੀ ਰੂਟ ਹੈ ਉਹਨਾਂ 'ਤੇ ਜ਼ਿਆਦਾ ਅਸਰ ਨਹੀਂ ਹੋਇਆਗਾ। ਅਸੀਂ ਕਿਉਂਕਿ ਜਿਹੜਾ ਰਸਤਾ ਸੜਕੀ ਰਸਤਾ ਹੈਗਾ, ਜਿਹੜਾ ਜ਼ਮੀਨੀ ਰਸਤਾ ਹੈ, ਕਿਉਂਕਿ ਪੰਜਾਬ ਦੇ ਨਾਲ ਲੱਗਦਾ, ਇਸ ਕਰਕੇ ਸਾਨੂੰ ਇਸ ਚੀਜ਼ ਦਾ ਫੀਲ ਹੁੰਦਾ ਹੈ ਕਿ ਇੱਧਰੋਂ ਦੀ ਜਿਹੜਾ ਹੈਗਾ ਜਾਨ ਨੁਕਸਾਨ ਹੋ ਰਿਹਾ। ਦੂਸਰਾ, ਪ੍ਰਧਾਨ ਮੰਤਰੀ ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਪ੍ਰਧਾਨ ਮੰਤਰੀ ਸਟੈਂਡ ਕਿਉਂ ਨਹੀਂ ਲੈਂਦੇ ਜਾਂ ਸਰਕਾਰ ਕਿਉਂ ਨਹੀਂ ਸਟੈਂਡ ਲੈਂਦੀ? ਪ੍ਰਧਾਨ ਮੰਤਰੀ 3-4 ਵਾਰੀ ਉੱਥੋਂ ਗਏ ਨੇ, ਚਾਈਨਾ ਗਏ ਜਾਂ ਹੋਰ ਕੰਟਰੀਜ਼ ਗਏ ਨੇ, ਪਾਕਿਸਤਾਨ ਨੇ ਆਫਰ ਕੀਤੀ ਵੀ ਅਸੀਂ ਤੁਹਾਨੂੰ ਪ੍ਰੋਲਾਂਘਾ ਦੇਣ ਨੂੰ ਤਿਆਰ ਹੈ ਪ੍ਰਧਾਨ ਮੰਤਰੀ ਨੂੰ, ਲੇਕਿਨ ਪ੍ਰਧਾਨ ਮੰਤਰੀ ਨੇ ਰਿਫਿਊਜ਼ ਕੀਤਾ ਕਿ ਜਾਂ ਤਾਂ ਸਾਰੇ ਲਾਂਘੇ ਖੁੱਲਣਗੇ ਨਹੀਂ ਤਾਂ ਇਹ ਵੀ ਨਹੀਂ ਲਿਆ ਜਾਊਗਾ। ਚਲੋ ਠੀਕ ਹੈ ਬੋਲੋ ਸਰ। ਡਾਕਟਰ ਜਗਵੰਤ ਸਿੰਘ, ਅੰਮ੍ਰਿਤਸਰ ਤੋਂ ਲਾਹੌਰ ਦਾ ਕੋਈ ਰਸਤਾ ਜ਼ਿਆਦਾ ਨਹੀਂ ਹੈਗਾ, ਲੰਬਾ ਨਹੀਂ ਹੈਗਾ ਪੈਂਡਾ। ਸਵਾਲ ਇਹ ਹੈਗਾ ਕਿ ਜਿਹੜੇ ਬਦਲਵੇਂ ਰੂਟ ਹੈ ਭਾਰਤ ਦੁਬਈ ਪਾਕਿਸਤਾਨ, ਅਸੀਂ ਵਾਇਆ ਤੀਜੇ ਦੇਸ਼ ਦੇ ਵਿੱਚ ਦੀ ਜਾ ਕੇ ਪਾਕਿਸਤਾਨ ਦੇ ਵਿੱਚ ਵਪਾਰ ਕਰਦੇ ਰਹੇ ਹਾਂ, ਇਸ ਤੋਂ ਪਹਿਲਾਂ ਹੋਰ ਵੀ ਕਈ ਰੂਟ ਹੈਗੇ ਆ, ਭਾਰਤ ਦੁਬਈ ਇਰਾਨ ਹੈਗਾ, ਅਫਗਾਨਿਸਤਾਨ ਹੈਗਾ, ਪਾਕਿਸਤਾਨ, ਫਿਰ ਉਹ ਰੂਟ ਹੈ, ਕਈ ਰੂਟ ਹੈਗੇ ਇਹੋ ਜਿਹੇ ਹੈਗੇ, ਉਹ ਗ੍ਰਾਫਿਕਸ ਨਾਲ ਚੱਲ ਰਹੇ ਆ। ਜਗਵੰਤ ਸਿੰਘ ਜੀ, ਜਿਹੜਾ ਸਾਡਾ ਇੱਥੋਂ ਅੰਮ੍ਰਿਤਸਰ ਤੋਂ ਲਾਹੌਰ ਵਾਲਾ ਰੂਟ ਹੈ ਜਾਂ ਫਿਰੋਜ਼ਪੁਰ ਵਾਲੇ ਪਾਸੇ ਜਿਹੜੇ ਰੂਟ ਹੈਗੇ ਆ, ਅਸੀਂ ਉਹਨਾਂ ਨੂੰ ਪ੍ਰੈਫਰੈਂਸ ਕਿਉਂ ਨਹੀਂ ਦੇ ਸਕੇ? ਸਿਰਫ ਅਸੁਰੱਖਿਅਤ ਮਹਿਸੂਸ ਕਰਦੇ ਹਾਂ ਅਸੀਂ ਜਾਂ ਪੰਜਾਬ 'ਤੇ ਭਰੋਸਾ ਘੱਟ ਹੈ? ਇਹ ਸਵਾਲ ਮੈਨੂੰ ਪੁੱਛਣਾ ਨਹੀਂ ਚਾਹੀਦਾ, ਪਰ ਮੈਂ ਪੁੱਛ ਰਿਹਾ। ਡਾਕਟਰ ਜਵਾਨ ਸਿੰਘ, ਦੇਖੋ ਥੋੜ੍ਹੀ ਜਿਹੜੀ ਆ ਬਈ ਸੈਂਸ ਆਫ ਇਨਸਕਿਉਰਿਟੀ ਵੀ ਡੋਮੀਨੇਟ ਕਰਦੀ ਲੱਗਦੀ ਆ ਬਾਰਡਰ ਸਟੇਟ ਹੋਣ ਕਰਕੇ, ਕਿਉਂਕਿ ਕੁਛ ਉੱਦਾਂ ਦੇ ਇੰਸੀਡੈਂਟ ਹੁੰਦੀਆਂ ਵੀ ਰਹਿੰਦੀਆਂ, ਉਹ ਹੋਣੀਆਂ ਵੀ ਬਾਰਡਰ ਸਟੇਟ 'ਚ ਹੋਣੀਆਂ ਹੁੰਦੀਆਂ, ਕਿਸੇ ਸੈਂਟਰਲ ਇਲਾਕੇ ਤੋਂ ਹੋ ਨਹੀਂ ਸਕਦੀਆਂ। ਪਰ ਜੇ ਇਹ ਸੋਚਣਾ ਕਿ ਇਸ 'ਚੋਂ ਕੁਛ ਗਲਤ ਹੋ ਜਾਏਗਾ, ਇਸ ਵਿੱਚੋਂ ਸਮਗਲਿੰਗ ਹੋ ਜਾਏਗੀ, ਦੂਸਰੀ ਕੋਈ ਚੀਜ਼ਾਂ ਹੋ ਜਾਣਗੀਆਂ, ਮੈਂ ਉਸ ਨਾਲ ਸਹਿਮਤ ਨਹੀਂ ਹਾਂ। ਸਮਗਲਿੰਗ ਤਾਂ ਕਿਸੇ ਪਾਸੇ ਵੀ ਆਉਂਦੀ ਆ। ਹੁਣ ਜੇ ਇੱਥੇ ਚੰਡੀਗੜ੍ਹ ਦਾ ਆਪਾਂ ਦੇਖੀਏ, ਚੰਡੀਗੜ੍ਹ ਏਅਰਪੋਰਟ 'ਤੇ ਦੁਬਈ ਤੋਂ ਆਉਂਦਾ ਕਿੰਨੀ ਵਾਰ ਸੋਨਾ ਪਕੜਿਆ ਗਿਆ, ਤਾਂ ਉਹਦਾ ਇਲਾਜ ਇਹ ਨਹੀਂ ਹੈ ਵੀ ਦੁਬਈ ਅਤੇ ਚੰਡੀਗੜ੍ਹ ਦੀ ਫਲਾਈਟ ਬੰਦ ਕਰ ਦਿਓ, ਉਹ ਕੋਈ ਇਲਾਜ ਨਹੀਂ ਹੈ। ਉਹਦੇ ਲਈ ਜੋ ਆਪਣੇ ਚੈਕਿੰਗ ਦਾ ਪ੍ਰੋਸੈਸ ਹੁੰਦਾ ਉਹਨੂੰ ਜ਼ਰਾ ਮੁਸਤੈਦੀ ਨਾਲ ਕੀਤਾ ਜਾਵੇ ਤਾਂ ਚੀਜ਼ਾਂ ਚੈੱਕ ਕੀਤੀਆਂ ਜਾ ਸਕਦੀਆਂ। ICP ਉੱਥੇ ਬਣਾਇਆ, ਵੱਡੇ ਵੱਡੇ ਸਕੈਨਰਾਂ ਦੀ ਡਿਮਾਂਡ ਸਭ ਕੁਛ ਕੀਤਾ ਹੈਗਾ, ਉਹ ਸਾਰਾ ਕੁਛ ਟੈਕਨੋਲੋਜੀ ਨਾਲ, ਅਦਰਵਾਈਜ਼ ਮੁਮਕਿਨ ਹੈ। ਔਰ ਜਿਹੜਾ ਲੋਕਾਂ ਦਾ ਇੱਕ ਦੂਜੇ ਨਾਲ ਵਪਾਰ ਹੀ ਨਹੀਂ, ਜੋ ਜਿਹੜੇ ਨੇ ਗੱਲ ਕਹੀ ਹੈ, ਫਿਰ ਉਹਨਾਂ ਦਾ ਜਿਹੜਾ ਸੋਸ਼ਲ ਕੰਟੈਕਟ ਹੈ, ਪਰਸਨ ਟੂ ਪੀਪਲ ਟੂ ਪੀਪਲ ਕੰਟੈਕਟ ਆ, ਉਹ ਅਲਟੀਮੇਟਲੀ ਪੇ ਕਰਦਾ, ਉਹਦਾ ਕੋਈ ਨੁਕਸਾਨ ਨਹੀਂ ਹੁੰਦਾ। ਜਿਨ੍ਹਾਂ ਨੇ ਗਲਤ ਕੰਮ ਕਰਨੇ ਹੁੰਦੇ ਆ, ਜਿਨ੍ਹਾਂ ਨੇ ਸਪੋਜ਼ ਕਰੋ ਕਿ ਕੋਈ ਰੈਡੀਕਲ ਐਲੀਮੈਂਟ ਹੈ, ਉਹ ਸਮਗਲਿੰਗ ਕਰਨਾ ਚਾਹੁੰਦਾ ਜਾਂ ਐਕਸਟ੍ਰੀਮਿਜ਼ਮ ਵੱਲ ਜਾ ਕੇ ਦਹਿਸ਼ਤਗਰਦੀ ਵੱਲ ਜਾਣਾ ਚਾਹੁੰਦਾ, ਉਹਨਾਂ ਕੋਲ ਜਾਣ ਲਈ ਤਾਂ ਹੋਰ ਰੂਟ ਬਹੁਤ ਨੇ, ਉਹ ਇਸ ਰੂਟ 'ਤੇ ਡਿਪੈਂਡ ਨਹੀਂ ਕਰਨਗੇ। ਅਸੀਂ ਉਸ ਚੱਕਰ ਦੇ ਵਿੱਚ ਆਪਣੇ ਲੋਕਾਂ ਦਾ ਜਿਹੜਾ ਆ, ਕਹਿ ਲਓ ਕਿ ਜੋ ਉਹਨਾਂ ਜ਼ਰੂਰਤਾਂ ਹੈ, ਜੋ ਉਹਨਾਂ ਦੇ ਉਹਨਾਂ ਦੀ ਸਹੂਲਤਾਂ ਦਿੱਤੀਆਂ ਜਾ ਸਕਦੀਆਂ, ਉਹਦੇ 'ਤੇ ਰੋਕ ਲੱਗਣ ਦੀ ਕੋਈ ਬਹੁਤੀ ਕੋਈ ਫਾਇਦਾ ਹੁੰਦਾ ਨਹੀਂ। ਪਰ ਮਨ ਦੇ ਵਿੱਚ ਡਰ ਹੁੰਦਾ ਕਿ ਅਸੀਂ ਇਹਨਾਂ ਨਾਲ ਕੰਮ ਨਹੀਂ ਕਰਨਾ, ਅਸੀਂ ਇਹਨਾਂ ਨਾਲ ਮਿਲਣਾ ਨਹੀਂ, ਅਸੀਂ ਇਹਨਾਂ ਨਾਲ ਕੋਈ ਸੰਬੰਧ ਨਹੀਂ ਰੱਖਣਾ, ਉਸ ਚੱਕਰ ਵਿੱਚ ਇੱਕ ਪੋਲੀਟੀਕਲੀ ਮੇਰੇ ਹਿਸਾਬ ਨਾਲ ਪੇਸ਼ ਕੀਤਾ ਜਾਂਦਾ, ਪੂਰੇ ਜਿਹੜੇ ਕੰਟੈਕਟ ਆ ਉਹ ਤਾਂ ਕਦੀ ਟੁੱਟਦੇ ਨਹੀਂ। ਇੱਕ ਮੈਨੂੰ ਛੋਟਾ ਜਵਾਬ ਦੇ ਦਿਓ, ਮੋਸਟ ਫੇਵਰਡ ਨੇਸ਼ਨ ਅਤੇ ਇੱਕ ਜਿਹੜੀ ਨੈਗੇਟਿਵ ਲਿਸਟ ਤਿਆਰ ਕੀਤੀ ਜਾਂਦੀ, ਇਹਦਾ ਮਤਲਬ ਹੁੰਦਾ ਕੀ ਹੈ? ਜਿਹੜੀ ਮੋਸਟ ਫੇਵਰਡ ਨੇਸ਼ਨ ਹੈ ਨਾ, ਉਹਦੇ ਵਿੱਚ ਬੇਸਿਕਲੀ ਹੁੰਦਾ ਕਿ ਜੇ ਉਹ ਮੁਲਕ ਕਿਸੇ ਨੂੰ ਮੋਸਟ ਫੇਵਰਡ ਨੇਸ਼ਨ ਦਾ ਸਟੇਟਸ ਦੇ ਰਿਹਾ, ਤਾਂ ਉਹ ਇਹ ਗੱਲ ਕਹਿ ਰਿਹਾ ਕਿ ਜੋ ਚੀਜ਼ਾਂ ਅਸੀਂ ਬਾਕੀ ਜਗ੍ਹਾ ਤੋਂ ਇੰਪੋਰਟ ਕਰਦੇ ਹਾਂ, ਜੇ ਅਸੀਂ ਜਿਸ ਰੇਟ 'ਤੇ ਜੋ ਉਹਨਾਂ ਨੂੰ ਐਕਸਾਈਜ਼ ਕਸਟਮ ਦੀ ਡਿਊਟੀ ਜੋ ਅਸੀਂ ਲਗਾਵਾਂਗੇ, ਜੋ ਸਭ ਤੋਂ ਘੱਟ ਘੱਟ ਤੋਂ ਘੱਟ ਲੈ ਰਹੇ ਹਾਂ, ਤੁਹਾਡੇ 'ਤੇ ਉਹੀ ਲੱਗੇਗੀ, ਉਸ ਤੋਂ ਜ਼ਿਆਦਾ ਨਹੀਂ ਲਵਾਂਗੇ ਉਹ। ਅਦਰਵਾਈਜ਼ ਇਹ ਜਦੋਂ ਮੋਸਟ ਫੇਵਰਡ ਨੇਸ਼ਨ ਦੀ ਗੱਲ ਕੰਸੈਪਟ ਯੂਜ਼ ਹੁੰਦਾ, ਪੋਲੀਟੀਕਲੀ ਦੂਜੇ ਲੋਕ ਸੋਚਦੇ ਆ ਕਿ ਸ਼ਾਇਦ ਕੋਈ ਬਹੁਤ ਵੱਡੀ ਇਹ ਰਿਆਇਤ ਦਿੱਤੀ ਜਾ ਰਹੀ ਹੈ, ਕੋਈ ਐਡੀ ਵੱਡੀ ਰਿਆਇਤ ਨਹੀਂ ਹੁੰਦੀ। ਇਹ ਪੜੋਸੀ ਮੁਲਕਾਂ 'ਚ ਨੋਰਮਲੀ ਇਸ ਤਰੀਕੇ ਦਾ ਹੁੰਦਾ ਕਿ ਜੇ ਅਸੀਂ ਤੁਹਾਨੂੰ ਜੋ ਸਮਾਨ ਖਰੀਦਾਂਗੇ ਤੁਹਾਡੇ ਕੋਲੋਂ, ਉਹ ਕਸਟਮ ਡਿਊਟੀ ਜੇ ਅਸੀਂ ਅਮਰੀਕਾ ਵਾਲੇ ਤੋਂ ਜਿੰਨਾ ਕਸਟਮ ਲੈ ਰਹੇ ਉਹ ਤੋਂ ਜ਼ਿਆਦਾ ਨਹੀਂ ਲਵਾਂਗੇ। ਬੇਸਿਕਲੀ ਤਾਂ ਇਸ ਤਰੀਕੇ ਦੇ ਕੰਸੈਪਟ ਹੁੰਦੇ ਨੇ। ਠੀਕ ਹੈ ਡਾਕਟਰ ਪਹਿਲਾ ਕਰਕੇ, ਪਹਿਲਾਂ ਇਹ ਸਵਾਲ ਚੁੱਕੇ ਜਾ ਰਹੇ ਸੀ ਕਿ GST ਦਾ ਅਸਰ ਹੋਇਆ ਭਾਰਤ ਪਾਕਿਸਤਾਨ ਟ੍ਰੇਡ ਦੇ ਵਿੱਚ, ਵੀ ਹੋਰ ਵੀ ਟ੍ਰੇਡ ਦੇ ਵਿੱਚ ਫਰਕ ਪਿਆ ਹੈਗਾ, ਇੱਥੋਂ ਦੇ ਵਪਾਰੀ ਅਤੇ ਸਨਅਤਕਾਰ ਆ ਜਿਹੜੇ ਉਹ ਪਰੇਸ਼ਾਨ ਸੀਗੇ, ਪਰ ਜਦੋਂ ਇਹ ਸਾਰੇ ਅਟੈਕ ਹੋਏ ਆ, ਜੇ ਇਸ ਅਟੈਕ ਦੇ ਵਿਚਾਲੇ ਅਸੀਂ ਇੱਕ ਸ਼ਾਂਤੀ ਦਾ ਰਾਹ ਲੱਭੀਏ, ਤਾਂ ਸਰਚ ਜਿਹੜੀ ਮੈਂ ਅੱਜ ਸਾਰਾ ਕੁਝ ਲੱਭ ਰਿਹਾ ਸੀ, ਮੈਂ ਅੰਕੜੇ ਦੇਖ ਕੇ ਹੈਰਾਨ ਵੀ ਹੋ ਰਿਹਾ ਸੀ ਅਤੇ ਪਰੇਸ਼ਾਨ ਵੀ ਹੋ ਰਿਹਾ ਸੀਗਾ, ਉਹਨਾਂ ਵਿਚਾਲੇ ਦੋਵੇਂ ਮੁਲਕ ਆ ਜਿਹੜੇ ਉਹ ਤਰੱਕੀ ਕਰ ਸਕਦੇ ਆ, ਅਤੇ ਇਹ ਦੋਵੇਂ ਮੁਲਕ ਤਰੱਕੀ ਕਰਨਾ ਨਹੀਂ ਚਾਹੁੰਦੇ? ਮੈਂ ਜਿਹੜੀ ਬਿਲਕੁਲ ਠੀਕ ਹੈ ਤੁਹਾਡੀ ਗੱਲ, ਤਰੱਕੀ ਤਾਂ ਕਰਨਾ ਚਾਹੁੰਦੇ ਨੇ, ਤਰੱਕੀ ਕੋਈ ਵੀ ਨਹੀਂ, ਸਾਡੀ ਕੀ ਹੈ, ਇੱਕ ਹੁੰਦਾ ਫੀਅਰ ਦੀ ਬਲੈਕ ਗੋਡ ਮਦਰ,
ਹੁਣ ਜਿਹੜਾ ਗੱਲ ਇਹ ਕਹਿਣ ਦੀ ਗੱਲ ਹੈ, ਕੋਈ ਹਿੰਦੁਸਤਾਨ ਇੰਨਾ ਕਮਜ਼ੋਰ ਮੁਲਕ ਨਹੀਂ ਹੈ, ਹਿੰਦੁਸਤਾਨ ਬਹੁਤ ਤਕੜਾ ਮੁਲਕ ਹੈ ਇਸ ਮਾਮਲੇ 'ਚ, ਪਾਕਿਸਤਾਨ ਨਹੀਂ ਇਹਦਾ ਕੁਛ ਵਿਗਾੜ ਸਕਦਾ। ਪਾਕਿਸਤਾਨ ਤਾਂ ਹਾਲੇ ਕੱਢਦਾ ਫਿਰਦਾ। ਪਾਕਿਸਤਾਨ ਨੇ ਆ ਇਮਰਾਨ ਖਾਨ ਦੇ ਤੁਸੀਂ ਬਿਆਨ ਨਹੀਂ ਪੜ੍ਹੇ, ਉਹਨਾਂ ਦੀ ਪਾਰਲੀਮੈਂਟ ਨੇ ਨਹੀਂ ਕਿਹਾ ਵੀ ਹਿੰਦੁਸਤਾਨ ਨਾਲ ਪੰਗੇ ਕਿਵੇਂ ਲੜੋਗੇ ਤੁਸੀਂ ਬਾਲਾਕੋਟ 'ਤੇ ਤੋਂ ਬਾਅਦ। ਸੋ ਇਹ ਕਹਿਣਾ ਕਿ ਪਾਕਿਸਤਾਨ ਪਤਾ ਨਹੀਂ ਸਾਨੂੰ ਖਾ ਜੂਗਾ, ਇਹ ਵੈਸੇ ਆਪਣੇ ਆਪ 'ਚ ਹੀ ਅੱਤਕਥ ਨਹੀਂ ਹੈ, ਪਾਕਿਸਤਾਨ ਦੀ ਕੋਈ ਹਿੰਮਤ ਨਹੀਂ ਹੈ। ਹੁਣ ਦੋਨੇ ਮੁਲਕਾਂ 'ਚ ਗੁਰਬਤ ਹੈ, ਪੰਜਾਬ ਦਾ ਵਪਾਰ ਇਸੇ ਕਰਕੇ ਨਹੀਂ ਖੁੱਲ੍ਹ ਜਾਂਦਾ, ਪੰਜਾਬ ਦਾ ਲੈਂਡ ਰੂਟ ਜੇ ਖੁੱਲ੍ਹ ਜਾਏਗਾ ਉਹੀ ਡਰ ਵੀ ਕਿਤੇ ਇੱਥੇ ਪਤਾ ਨਹੀਂ ਖਾਲਿਸਤਾਨ ਨਾ ਬਣਾ, ਇਹ ਤਾਂ ਇਹ ਲਾਂਘੇ ਤੋਂ ਕਹੀ ਜਾਂਦੇ ਵੀ ਇੱਥੇ ਆਈ ਇੱਥੇ ਓਪਰੇਟ ਕਰਕੇ ਖਾਲਿਸਤਾਨ ਨਾ ਬਣਾ ਦੇ, ਉੱਥੇ ਫਲਾਣਾ ਗੋਪਾਲ ਸਿੰਘ ਫਲਾਣਾ। ਸੋ ਜਿਹੜੀਆਂ ਗੱਲਾਂ ਦੇ ਉੱਤੇ ਤੁਸੀਂ ਅਨਸੀਨ ਫੇਅਰ ਦੇਖੋਗੇ, ਤੁਸੀਂ ਉਹਨਾਂ ਨੂੰ ਇੱਕ ਕਿਸਮ ਦਾ ਨੀਵਾਂ ਕਰਕੇ ਰੱਖਣਾ ਚਾਹੁੰਦੇ ਹੋ ਉੱਥੋਂ ਦੀ ਇਕਾਨਮੀ ਨੂੰ, ਜਿਹੜੇ ਪੰਜਾਬ ਦੀ, ਤੁਸੀਂ ਪੰਜਾਬ ਦੇ ਅੰਕੜੇ ਕੱਢੋ, ਪੰਜਾਬ ਦੀ ਇਕਾਨਮੀ 1970 'ਚ ਕੀ ਸੀ ਅਤੇ ਅੱਜ ਕੀ ਹੈ, ਪੰਜਾਬ 'ਚ ਸੁਈਸਾਈਡ ਕਿਉਂ ਇੰਨਾ ਹੋ ਗਿਆ, ਪੰਜਾਬ ਦੇ ਬੱਚੇ ਬਾਹਰ ਕਿਉਂ ਭੱਜ ਰਹੇ ਨੇ, ਇਹ ਇਕਾਨਮੀ ਦਾ ਆਸਰਾ ਹੈ ਨਾ, ਇਹ ਵਪਾਰ ਦਾ ਆਸਰਾ ਕਿ ਸਾਡੇ ਆਲੇ ਦੁਆਲੇ ਆਪਸ਼ਨ ਨੇ ਜਿਹੜੀਆਂ, ਦੋ ਅਸੀਂ ਕਰੋਪਸ ਬਣਾ ਲਈਆਂ, ਜਿਹੜੀਆਂ ਬਾਕੀ ਨੇ ਉਹਨਾਂ ਦਾ ਨਾ ਤਾਂ ਅਸੀਂ MSP ਉਰੇ ਦਿੰਦੇ ਹਾਂ, ਨਾ ਅਸੀਂ ਉੱਥੇ ਇੱਥੇ ਮੱਕੀ, ਮੈਂ ਪਿੱਛੇ ਹੁਸ਼ਿਆਰਪੁਰ ਮੈਨੂੰ ਕਹਿ ਰਹੇ ਸੀ 1700 ਰੁਪਏ ਮੱਕੀ ਦਾ ਰੇਟ ਸੀ, 800 ਰੁਪਏ ਨੂੰ ਹਾੜੇ ਕੱਢ ਕੇ ਵੇਚ ਕੇ ਆਏ ਨੇ, ਨਾ ਅਸੀਂ ਉਹ ਇਨਸ਼ੋਰ ਕਰਦੇ ਹਾਂ ਵੀ ਜਿਹੜੀ MSP ਰੱਖਤੀ ਉਹੀ ਵੇਚ ਦੀਏ, ਅਸੀਂ ਕਹਿੰਦੇ ਜੀ ਨਹੀਂ ਡਾਇਵਰਸੀਫਿਕੇਸ਼ਨ ਕਰੋ ਕਰੋਪ ਦੀ। ਇਕਾਨਮੀ ਜਿਹੜੀ ਹੈ ਉਹ ਵਪਾਰ ਦੇ ਨਾਲ ਜੁੜੀ ਹੋਈ ਹੈ, ਵਪਾਰ ਜਿਹੜਾ ਉਹਦੇ ਨਾਲ ਕੱਚਾ ਮਾਲ ਜੁੜਿਆ ਹੋਇਆ। ਨਹੀਂ ਨਹੀਂ, ਮੇਰਾ ਇੱਕ ਸਵਾਲ ਤਾਂ ਹੋਰ ਚੱਲਦਾ, ਜੇ ਪੰਜਾਬ 'ਚ ਜਿਹੜੇ ਸਾਰੇ ਰੂਟਸ ਆ ਜਿਹਨਾਂ ਦੀ ਅਸੀਂ ਗੱਲ ਕਰਦੇ, ਜੇ ਸਾਰੇ ਖੁੱਲ੍ਹ ਗਏ ਕੀ ਪੰਜਾਬ ਭਾਰਤ ਨਾਲ ਟੁੱਟ ਜੂਗਾ? ਬਿਲਕੁਲ ਨਹੀਂ ਟੁੱਟਦਾ, ਇਕਾਨਮੀ ਦਾ ਅਸਰ ਤਾਂ ਪੰਜਾਬ ਭਾਰਤ 'ਤੇ ਪੈਣਾ ਨਾ, ਪੂਰੇ ਮੁਲਕ 'ਤੇ ਪੈਣਾ ਨਾ। ਪਹਿਲੀ ਗੱਲ ਤਾਂ ਜੇ ਪੰਜਾਬ ਨੇ ਟੁੱਟਣਾ ਹੁੰਦਾ, ਜਿਹਨਾਂ ਤੋਂ ਡਰ ਹੈ ਇਹ ਕਹਿੰਦੇ ਨੇ, ਮੈਂ ਇਹ ਕਹਿਣ ਨੂੰ ਤਿਆਰ ਹਾਂ, ਇਹ ਪੜ੍ਹ ਲੈਣ ਇਤਿਹਾਸ ਸਾਰਾ, ਸਿੱਖਾਂ ਨੂੰ ਪੂਰੀ ਆਜ਼ਾਦੀ ਸੀ ਕਿ ਉਹ ਇੰਡੀਪੈਂਡੈਂਟ ਮੁਲਕ ਬਣਾ ਲੈਂਦੇ, ਅੰਗਰੇਜ਼ ਤਾਂ ਕਹਿ ਗਿਆ ਸੀ ਜਿਹੜੀ ਸਟੇਟ ਨੇ ਜਿੱਥੇ ਰਹਿਣਾ ਰਹਿ ਜੇ, ਸਿੱਖਾਂ ਨੇ ਕਿਹਾ ਵੀ ਨਹੀਂ, ਅੰਗਰੇਜ਼ ਨੇ ਕਮਿਊਨਲ ਅਵਾਰਡ ਵੀ ਦਿੱਤਾ ਹੋਇਆ ਸੀ, ਸਿੱਖ ਸਿੱਖਾਂ ਨੂੰ ਵੋਟਾਂ ਪਾਉਂਦੇ ਸੀ, ਹਿੰਦੂ ਹਿੰਦੂਆਂ ਨੂੰ ਪਾਉਂਦੇ ਸੀ, ਮੁਸਲਮਾਨ ਮੁਸਲਮਾਨ ਨੂੰ ਪਾਉਂਦੇ ਸੀ, 1935 ਦਾ ਕਮਿਊਨਲ ਅਵਾਰਡ ਸੀ, ਪਰ ਉਹ ਸਿੱਖ ਫਿਰ ਵੀ ਨਾਲ ਰਹੇ ਨੇ। ਸੋ ਇਹ ਡਰ ਜਿਹੜਾ ਹੈ, ਇੱਥੇ ਪੰਜਾਬੀ ਪਾਪੂਲੇਸ਼ਨ ਹੈ, ਇਕੱਲੇ ਸਿੱਖ ਨਹੀਂ ਹੈਗੇ, ਇਹ ਡਰ ਗਲਤ ਹੈ ਕਿ ਪੰਜਾਬ ਟੁੱਟ ਜਾਏਗਾ, ਪੰਜਾਬ ਵੱਖਰਾ ਹੋ ਜਾਏਗਾ, ਪੰਜਾਬ ਵੱਖਰੀ ਦੀ ਹੋਂਦ ਐਗਜ਼ਿਸਟ ਨਹੀਂ ਕਰ ਸਕਦਾ ਪੰਜਾਬ। ਸਵਾਲ ਇਹ ਹੈ ਕਿ ਅਸੀਂ ਜਦ ਲਿਬਰਲ ਹੋ ਕੇ ਵਿਸ਼ਵਾਸ ਜਿੱਤ ਕੇ ਕਰਦੇ ਹਾਂ, ਇੱਥੋਂ ਦਾ ਅੱਜ ਜੌਬ ਨਹੀਂ ਮਿਲ ਰਿਹਾ, ਨਾ ਪੜ੍ਹੇ ਹੋਏ ਨੂੰ ਮਿਲ ਰਿਹਾ, ਨਾ ਦੁਕਾਨਦਾਰ ਨੂੰ ਮਿਲ ਰਿਹਾ, ਛੋਟੇ ਛੋਟੇ ਰੇਹੜੀ ਰਿਕਸ਼ੇ ਵਾਲੇ, ਲੇਬਰ ਕਰਨ ਵਾਲੇ, ਛੋਟਾ ਮੋਟਾ ਵਪਾਰ ਕਰਨ ਵਾਲੇ, ਉਹਨਾਂ ਦਾ ਕਿੰਨਾ ਵਪਾਰ ਵਧੇਗਾ? ਅੰਮ੍ਰਿਤਸਰ ਦੇ ਵਿੱਚ, ਤਰਨ ਤਾਰਨ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਉਹੀ ਛੋਟਾ ਜਿਹੇ 40-35 ਕਿਲੋਮੀਟਰ ਵਾਲਾ ਵਪਾਰ ਜਿਹੜਾ ਹੁੰਦਾ, ਛੋਟੀਆਂ ਛੋਟੀਆਂ ਚੀਜ਼ਾਂ ਦਾ, ਫਾਜ਼ਿਲਕਾ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਤੁਸੀਂ ਕਦੇ ਅੰਦਾਜ਼ਾ ਹੀ ਨਹੀਂ ਲਾਉਂਦੇ ਵੀ ਕਿੰਨਾ ਫਰਕ ਪੈ ਜਾਵੇ, ਕਿੰਨੇ ਲੋਕਾਂ ਨੂੰ ਜੋਬ ਮਿਲੇਗਾ। ਰਸਮਜੀਤ ਸਿੰਘ, ਇੱਕ ਨਾ ਲੋਕ ਜਿਹੜੇ ਸੋਸ਼ਲ ਮੀਡੀਆ 'ਤੇ ਸਵਾਲ ਕਰਦੇ ਆ, ਮੈਂ ਕਦੇ ਕਦੇ ਸੋਸ਼ਲ ਮੀਡੀਆ ਫੋਲੋ ਕਰ ਲੈਣਾ ਥੋੜ੍ਹਾ ਬਹੁਤ, ਉਹਦੇ ਵਿੱਚ ਲੋਕ ਇਹ ਵਾਰ ਵਾਰ ਲਿਖਦੇ ਆ ਕਿ ਹੁਣ ਤਾਂ ਚੋਣਾਂ ਸਮਾਪਤ ਹੋ ਗਈਆਂ, ਹੁਣ ਤਾਂ ਸ਼ਾਂਤੀ ਦੀ ਗੱਲ ਕਰ ਲਓ, ਹੁਣ ਤਾਂ ਵਪਾਰ ਅਤੇ ਪਿਆਰ ਦੀ ਗੱਲ, ਉਹਨਾਂ ਨੂੰ ਕੀ ਜਵਾਬ ਦਊਂਗੇ? ਦੇਖੋ ਇਸ ਤਰ੍ਹਾਂ ਆ, ਜੇ ਸਰਕਾਰਾਂ ਦੋਵੇਂ ਪਾਸੇ ਸੈਲਫ ਕੌਨਫੀਡੈਂਟ ਹੋਣ, ਆਤਮ ਵਿਸ਼ਵਾਸ ਹੋਵੇ, ਵਿਜ਼ਨਰੀ ਹੋਣ, ਚਾਰ ਪੈਸੇ ਉਹਨਾਂ ਦੀਆਂ ਬੈਂਕਾਂ 'ਚ ਹੋਣ, ਉਹਨਾਂ ਨੇ ਇਕਾਨਮੀ ਨੂੰ ਥੋੜ੍ਹਾ ਠੀਕ ਠਾਕ ਸੰਭਾਲਿਆ ਹੋਵੇ, ਤਾਂ ਫਿਰ ਉਹਨਾਂ ਨੂੰ ਲੋਕਾਂ ਤੋਂ ਡਰ ਨਹੀਂ ਲੱਗਦਾ, ਨਾ ਵੋਟਾਂ ਤੋਂ ਡਰ ਲੱਗਦਾ, ਫਿਰ ਉਹ ਲੋਕਾਂ ਨੂੰ ਹੋਰ ਤਕੜੇ ਕਰਕੇ, ਲੋਕਾਂ ਨੂੰ ਖੁਸ਼ ਕਰਕੇ ਰਾਜ ਕਰਨਗੇ, ਔਰ ਕੋਈ ਉਹਨਾਂ ਨੂੰ ਆ ਜਿਹੜਾ MP ਖਰੀਦਣੇ, MLA ਖਰੀਦਣੇ, ਸ਼ਰਾਬਾਂ ਵੰਡਣੀਆਂ, ਕੋਈ ਉਹਦੀ ਲੋੜ ਨਹੀਂ ਹੈ, ਲੋਕਾਂ ਦੇ ਭਰੋਸਾ ਨਹੀਂ। ਸਭ ਤੋਂ ਵੱਡੀ ਗੱਲ ਹੈ ਕਿ ਸਾਡੀ ਜਿਹੜੀ ਰੂਲਿੰਗ ਕਲਾਸ ਆ, ਪਾਰਟੀਆਂ ਭਾਵੇਂ ਕੋਈ ਵੀ ਹੋਣ, ਜਿੰਨੀਆਂ ਵੀ ਰੂਲਿੰਗ ਆਉਂਦੀਆਂ, ਉਹਨਾਂ ਦੇ ਵਿੱਚ ਉਹਨਾਂ ਨੂੰ ਬਿਲਕੁਲ ਲੋਕਾਂ ਦੇ ਭਰੋਸਾ ਨਹੀਂ। ਸਮਝੀ ਸੇ, ਫਿਰ ਭਰੋਸਾ ਕਿਹੜੀ ਕੰਟਰੀ ਤੇ ਆ, ਕਿਹੜੇ ਗਵਾਂਢੀ ਤੇ ਭਰੋਸਾ ਹੈਗਾ? ਕਿਸੇ ਤੇ ਨਹੀਂ, ਆਪਣੇ ਲੋਕਾਂ ਤੇ ਨਹੀਂ। ਚਾਈਨਾ ਤੇ ਭਰੋਸਾ ਹੈਗਾ? ਮੈਂ ਕਿਹਨਾਂ ਉਹਦੇ ਤੇ ਬੋਲਦੇ ਨਹੀਂ ਕਿਉਂਕਿ ਡਰਦੇ ਕਰਕੇ ਥੋੜਾ ਜਿਹਾ, ਕਿਉਂਕਿ ਉਹ ਨੇਪਾਲ ਤੇ ਹੈਗਾ, ਭੂਟਾਨ ਤੇ ਹੈਗਾ, ਸ਼੍ਰੀਲੰਕਾ ਤੇ ਹੈਗਾ, ਪਾਕਿਸਤਾਨ ਤੇ ਹੈਗਾ, ਕਿੰਨੇ ਤੇ ਭਰੋਸਾ ਹੈਗਾ? ਨਹੀਂ ਨਹੀਂ ਨਹੀਂ, ਦੇਖੋ ਜਿਹੜੇ ਬਾਕੀ ਦੇ ਕੰਟਰੀ ਹੈ, ਕਿਉਂਕਿ ਅਸੀਂ ਪੰਟਰੀਨਲ ਮਾਡਲ ਦੀ ਗੱਲ ਕਰਦੇ ਆ, ਤੇ ਗਵਾਂਢੀਆਂ ਨੂੰ ਨਾਲ ਲੈ ਕੇ ਚੱਲਣਾ ਪਊਗਾ ਕਿ ਨਹੀਂ ਚੱਲਣਾ ਪਊਗਾ? ਬਿਲਕੁਲ ਚੱਲਣਾ ਪਊਗਾ, ਨੇਪਾਲ ਨਾਲ ਸਾਡਾ ਕੋਈ ਠੀਕ ਹੀ ਰਹਿੰਦਾ, ਕਿਉਂਕਿ ਉਹ ਕੋਈ ਬਹੁਤਾ ਉਸ ਕਿਸਮ ਦੀ ਨਹੀਂ, ਨਾ ਬਹੁਤੀ ਪਾਪੂਲੇਸ਼ਨ ਆ, ਮਿਆਂਮਾਰ ਦੇ ਨਾਲ ਠੀਕ ਰਹਿੰਦਾ, ਉਹਨਾਂ ਦਾ ਰਾਜ ਅਲੱਗ ਹੈ, ਸ਼੍ਰੀਲੰਕਾ ਤੇ ਆਪਾਂ ਫੌਜਾਂ ਵੀ ਭੇਜੀਆਂ ਸੀ, ਉਹ ਇੱਕ ਅਲੱਗ, ਉਹਦੇ ਰਾਜਪਾਕਸ਼ਾ ਇਹਨਾਂ ਦੇ ਪੱਖ ਦਾ, ਇਹਨਾਂ ਦੇ ਪੱਖ ਦਾ ਉੱਥੋਂ ਦਾ ਪ੍ਰੈਜ਼ੀਡੈਂਟ ਜਿੱਤ ਗਿਆ ਆ, ਉਹ ਠੀਕ ਹੈਗਾ, ਗੱਲ ਸਿਰਫ ਇੱਥੇ ਆ ਜਾਂਦੀ ਹੈ ਧਾਰਮਿਕ, ਇੱਥੇ ਕਿਉਂਕਿ ਮੁਸਲਿਮ ਹੈਗੇ ਆ, ਇੱਥੇ ਸਾਡੇ ਇਸ ਵੇਲੇ ਰਾਈਟਿਸਟ ਜ਼ਿਆਦਾ ਉਸ ਕਿਸਮ ਦੀ ਸੋਚ ਚੱਲੀ ਹੋਈ ਹੈ, ਔਰ ਜਿਹੜੀ ਘੱਟ ਗਿਣਤੀ ਬਹੁਤ, ਇਸ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਕਿਹੜਾ, ਉਹਨਾਂ ਨੇ ਵੀ ਬਥੇਰੇ ਹੋਣ ਵਾਲਾ ਕੱਲਾ ਨਾ ਕਿ ਇਹ ਰਾਈਟਿਸਟ ਹੈ, ਪਹਿਲਾਂ ਵਾਲੀ ਸਰਕਾਰਾਂ ਨੇ ਕੀ ਕੀਤਾ? ਸਰ ਫਾਊਂਡੇਸ਼ਨ ਉਹਨਾਂ ਨੇ ਬਣਾਈ, ਮਕਾਨ ਇਹਨਾਂ ਨੇ ਉੱਤੇ ਖੜਾ ਕਰ। ਚਲੋ ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ, ਬ੍ਰੇਕ ਤੋਂ ਵਾਪਸ ਆਊਂਗਾ।
ਸਰਕਾਰਾਂ ਹੁਣ ਕਹਿੰਦੀਆਂ ਹੈਗੀਆਂ ਕਿ ਸਭ ਕੁਛ ਨਵੇਂ ਸਿਰੇ ਤੋਂ ਬਣਾਉਣ ਜ਼ਰੂਰਤ ਹੈਗੀ ਆ, ਜੇ ਪਿਛਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ ਹੁਣ ਵਾਲੀ ਸਰਕਾਰ ਕੁਛ ਕਰ ਲਵੇ, ਪੰਜਾਬ ਦੀ ਸੁਣ ਲਵੇ, ਪੰਜਾਬ ਦੀ ਜਵਾਨੀ ਮਰ ਰਹੀ ਹੈ ਕੀ ਹੈ। ਇੱਕ ਪੰਜਾਬ ਦਾ ਨੌਜਵਾਨ ਤੁਹਾਡੇ ਸਾਹਮਣੇ ਇਹ ਗੱਲ ਕਹਿ ਰਿਹਾ ਹੈ ਕਿ ਪੰਜਾਬ ਦੀ ਜਵਾਨੀ ਨਸ਼ੇ 'ਚ ਗੁਲਤਾਨ ਹੁੰਦੀ ਜਾ ਰਹੀ ਹੈ, ਬੇਰੁਜ਼ਗਾਰ ਹੁੰਦੇ ਜਾ ਰਹੇ ਮੇਰੇ ਸਾਥੀ, ਅਤੇ ਮੈਂ ਆਪਦੇ ਸਾਥੀਆਂ ਨੂੰ ਮਰਦਾ ਹੋਇਆ ਦੇਖਦਾ ਜਾ ਰਿਹਾ ਹੈਗਾ। ਅਤੇ ਇਸ ਸਟੂਡੀਓ 'ਚ ਬੈਠ ਕੇ ਜਦੋਂ ਮੈਂ ਸਵਾਲ ਕਰਦਾ, ਮੈਂ ਵੀ ਕਈ ਵਾਰੀ ਸੋਚਦਾ ਹੈਗਾ ਮੇਰੇ ਇਹਨਾਂ ਸਵਾਲਾਂ ਦਾ ਅਸਰ ਕਿੱਥੇ ਜਾ ਕੇ ਹੁੰਦਾ ਜਾਂ ਨਹੀਂ ਹੁੰਦਾ, ਜਾਂ ਅਸੀਂ ਸਿਰਫ ਐਵੇਂ ਡਿਬੇਟ ਕਰਦੇ ਹੈਗੇ ਹਾਂ। ਬਹੁਤ ਸਾਰੇ ਸਵਾਲ ਇਹੋ ਜਿਹੇ ਤੁਹਾਡੇ ਮਨਾਂ ਵਿੱਚ ਉੱਠਦੇ ਹੋਣਗੇ, ਮੇਰੇ ਮਨਾਂ ਵਿੱਚ ਉੱਠਦੇ ਹੈਗੇ ਆ। ਵਾਰ ਵਾਰ ਅਸੀਂ ਰੋਜ਼ ਰਾਤ ਨੂੰ ਉੱਠਦੇ ਹਾਂ, ਸਵਾਲ ਆਪਦੇ ਆਪ ਨੂੰ ਪੁੱਛਦੇ ਹੈਗੇ, ਅਸੀਂ ਕਰ ਕੀ ਰਹੇ ਹੈਗੇ ਹਾਂ, ਅਸੀਂ ਆਪਦੇ ਸਮਾਜ ਲਈ ਕੁਛ ਨਹੀਂ ਕਰ ਪਾ ਰਹੇ ਹੈਗੇ। ਬਹੁਤ ਸਾਰੇ ਸਵਾਲ ਹੈ ਇਸ ਸਰਕਾਰਾਂ ਨੂੰ, ਸਵਾਲ ਹੈ ਜਿਹੜੇ ਉਹ ਪਹੁੰਚਣੇ ਚਾਹੀਦੇ ਹੈਗੇ ਆ। ਤੁਸੀਂ ਵੀ ਕੋਸ਼ਿਸ਼ ਕਰੋ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ। ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਇੱਕੋ ਪੁੱਛ ਰਹੇ, ਵੱਡਾ ਸਵਾਲ ਇਹ ਪੁੱਛ ਰਹੇ, ਭਾਰਤ ਪਾਕਿਸਤਾਨ ਵਿਚਾਲੇ ਵਪਾਰ ਬੰਦ ਹੋਣ ਦਾ ਸਭ ਤੋਂ ਵੱਧ ਅਸਰ ਸਿਰਫ ਪੰਜਾਬ 'ਤੇ ਹੀ ਕਿਉਂ? ਡਾਕਟਰ ਜਗਵੰਤ ਸਿੰਘ, ਇੱਕ ਸਵਾਲ ਵਾਈਡ ਰਿਸਪੈਕਟ ਤੋਂ ਪੁੱਛਣਾ ਲਾਜ਼ਮੀ ਹੈਗਾ। ਦੋਹਾਂ ਮੁਲਕਾਂ ਦੇ ਵਿਚਾਲੇ ਹੋ ਸਕਦਾ ਕਿ ਇਹਨਾਂ ਮੁਲਕਾਂ ਦੇ ਕੋਈ ਸਿਆਸੀ ਆਗੂ ਜਾਂ ਕੁਝ ਵੱਡੇ ਵਿਦਵਾਨ ਹੈ ਕਿ ਉਹ ਸੋਚਦੇ ਹੋਣ ਕਿ ਦੋਹਾਂ ਮੁਲਕਾਂ ਦੇ ਵਿਚਾਲੇ ਸ਼ਾਂਤੀ ਦਾ ਰਾਹ ਸਥਾਪਿਤ ਹੋਵੇ, ਪਰ ਕੋਈ ਤੀਜੀਆਂ ਤਾਕਤਾਂ ਵੀ ਹੈਗੀਆਂ ਜਿਹੜੀਆਂ ਬਾਹਰ ਬੈਠੀਆਂ ਹੈਗੀਆਂ, ਜਿਹੜੀਆਂ ਚਾਹੁੰਦੀਆਂ ਕਿ ਸਾਡਾ ਵਪਾਰ ਹੈ, ਚਾਹੇ ਹਥਿਆਰਾਂ ਦਾ, ਚਾਹੇ ਕੋਈ ਹੋਰ ਕਾਰੋਬਾਰ ਹੈਗਾ, ਉਹ ਵਾਧਾ ਫੁੱਲਦਾ ਰਹੇ, ਭਾਰਤ ਪਾਕਿਸਤਾਨ ਆਪਸ ਵਿੱਚ ਕਦੇ ਨੇੜੇ ਆਉਣ, ਉਹ ਤਾਕਤ ਵੀ ਸਾਨੂੰ ਡਰਾ ਰਹੀ ਹੈ? ਮੈਨੂੰ ਜਾਣ ਕੇ ਹੁਸਾ ਕਿ ਮੈਂ ਗਲਤ ਹੋਵਾਂ, ਮੈਂ ਮਹਿਸੂਸ ਕਰਦਾ ਕਿ ਜਿੱਥੇ ਤੱਕ ਤਾਂ ਭਾਈਚਾਰੇ ਜਾਂ ਦੋਸਤੀ ਦੇ ਜਾਂ ਟ੍ਰੇਡ ਦੇ ਜਾਂ ਅਦਰਵਾਈਜ਼ ਰਿਲੇਸ਼ਨ ਦੀ ਗੱਲ ਕੀਤੀ ਜਾਂਦੀ ਹੈ, ਅਤੇ ਇਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਤਾਂ ਮੈਨੂੰ ਬਹੁਤ ਨਜ਼ਰ ਆਉਂਦਾ ਕਿ ਵੀ ਉਹ ਜਿਹੜੇ ਪਾਕਿਸਤਾਨ ਇਸ 'ਤੇ ਨੋਰਮਲ ਦੇਖਣਾ ਚਾਹੁੰਦੇ ਆ, ਉਹ ਬੋਲੀ ਦੀ ਸਾਂਝ ਕਰਕੇ ਹੋ ਸਕਦਾ, ਉਹ ਸੱਭਿਆਚਾਰ ਦੀ ਸਾਂਝ ਕਰਕੇ ਹੋ ਸਕਦਾ, ਅਤੇ ਉਹਨਾਂ ਦੇ ਆਪਸ ਵਿੱਚ ਜਦੋਂ ਜਿਹੜੇ ਬੰਦੇ ਆਉਂਦੇ ਜਾਂਦੇ ਆ ਉਹ ਵੀ ਇਹ ਕਹਿੰਦੇ ਕਿ ਸਾਡਾ ਆਪਸ ਵਿੱਚ ਬੜਾ ਪਿਆਰ ਹੈ, ਉਹਨਾਂ ਦਾ ਉਸ ਤਰੀਕੇ ਦਾ ਕੁਛ ਨਹੀਂ। ਪਰ ਜੋ ਮੈਂ ਸਮਝਾਂ ਕਿ 1947 ਦੀ ਸ਼ੈਡੋ ਹਜੇ ਤੱਕ ਚੱਲੀ ਜਾਂਦੀ ਆ, 1947 ਦੀ ਸ਼ੈਡੋ ਦੇ ਨਾਲ ਨਾਲ ਦੂਜੀ ਸ਼ੈਡੋ ਕਸ਼ਮੀਰ ਦੇ ਚੱਲੀ ਜਾਂਦੀ ਆ ਹੁਣ, ਕਿਉਂਕਿ ਉਹ ਮੁੱਦੇ ਜਿਹੜੇ ਪੋਲੀਟੀਕਲ ਨੇ ਉਹ ਹੱਲ ਨਹੀਂ ਹੋਏ, ਇਸ ਕਰਕੇ ਇਹਨਾਂ ਦੇ ਉੱਤੇ ਕੋਈ ਸਲੂਸ਼ਨ ਵੀ ਜਿਹੜਾ ਸਹੀ ਤਰੀਕੇ ਦਾ ਨਹੀਂ ਨਿਕਲਿਆ। ਇੱਦਾਂ ਦੀਆਂ ਰਾਜਨੀਤੀ ਵਿੱਚ ਜਿਹੜੇ ਇੰਟਰਨੈਸ਼ਨਲ ਬਿਜ਼ਨਸਮੈਨ ਹੈ, ਜਿਹੜੇ ਕਹਿ ਲਓ ਕਿ ਆਰਮਸ ਦੇ ਡੀਲਰਸ ਨੇ, ਉਹਨਾਂ ਦਾ ਕੀ ਇੰਟਰਸਟ ਆ ਉਹਦੇ ਬਾਰੇ ਮੈਂ ਕੋਈ ਪੱਕੇ ਤੌਰ 'ਤੇ ਨਹੀਂ ਕਹਿ ਸਕਦਾ, ਕਿਉਂਕਿ ਮੇਰਾ ਉਹ ਏਰੀਆ ਨਹੀਂ। ਅਮਰੀਕਾ ਕੋਈ ਉਹਨਾਂ ਦਾ ਅਸਰ ਹੈ ਵੀ ਦੋਹਾਂ ਮੁਲਕਾਂ ਦੇ ਆਪਸੀ ਰਿਸ਼ਤੇ ਆ ਜਿਹੜੇ ਉਹ ਵਧੀਆ ਨਾ ਹੋਣ ਜਾਂ ਹੋਣ? ਨਹੀਂ, ਮੈਨੂੰ ਇਹ ਲੱਗਦਾ ਕਿ ਉਹਨਾਂ ਦਾ ਇਸ ਮੌਕੇ ਤਾਂ ਇੰਟਰਸਟ ਇਹ ਹੈ ਕਿ ਇਹਨਾਂ ਦੇ ਰਿਸ਼ਤੇ ਆਪਸ ਨਾ ਵਿਗੜਨ। ਉਹਦਾ ਵੱਡਾ ਕਾਰਨ ਇਹ ਹੈ ਕਿ ਦੋਨੇ ਨਿਊਕਲੀਅਰ ਪਾਵਰਸ ਨੇ, ਕਿਸੇ ਮੌਕੇ ਜੇ ਕੋਈ ਗਲਤੀ ਕਰ ਬੈਠੇ ਤਾਂ ਬਹੁਤ ਵੱਡੇ ਕੋਨਸੀਕੁਐਂਸੀ ਹੋ ਸਕਦੇ, ਇਸ ਕਰਕੇ ਚਿੰਤਾ ਵੀ ਰਹਿੰਦੀ ਹੈ। ਉਹਦਾ ਆਪਾਂ ਨੂੰ ਰਿਫਲੈਕਟ ਵੀ ਕਰਦਾ ਕਿ ਜਦੋਂ ਕਿਸੇ ਵੀ ਮੌਕੇ ਇੰਡੀਆ ਅਤੇ ਪਾਕਿਸਤਾਨ ਦੇ ਵਿੱਚ ਕਿਸੇ ਗੱਲ ਦੇ ਉੱਤੇ ਵੱਡਾ ਤਣਾਅ ਆਇਆ ਅਤੇ ਇੰਟਰਨੈਸ਼ਨਲ ਜਿਹੜੇ ਕਹਿ ਲਓ ਕਿ ਕਮਿਊਨਿਟੀ ਹੈ ਉਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਦੋਨੇ ਮੁਲਕਾਂ ਨੂੰ ਠੰਡੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਦੇ ਪੋਲੀਟੀਕਲ ਲੀਡਰ ਇਸਲਾਮਾਬਾਦ ਵੀ ਆਉਂਦੇ ਆ, ਦਿੱਲੀ ਵੀ ਆਉਂਦੇ, ਇੱਧਰ ਵੀ ਗੱਲ ਕਰਦੇ, ਉੱਧਰ ਵੀ ਗੱਲ ਕਰਦੇ ਆ। ਬੇਸ਼ੱਕ ਅਸੀਂ ਕਹੀਏ ਕਿ ਅਸੀਂ ਕੋਈ ਇੰਟਰਵੈਂਸ਼ਨ ਨਹੀਂ ਚਾਹੁੰਦੇ, ਪਰ ਕਿਉਂਕਿ ਉਹ ਮੁੱਦੇ ਇੱਦਾਂ ਦੇ ਨੇ, ਕੋਈ ਵੀ ਵੈਸਟਰਨ ਕੰਟਰੀ, ਕੋਈ ਵੀ ਡਿਵੈਲਪ ਕੰਟਰੀ ਇਹ ਨਹੀਂ ਚਾਹੁੰਦਾ ਕਿ ਇੰਡੀਆ ਅਤੇ ਪਾਕਿਸਤਾਨ 'ਚ ਕੋਈ ਹੌਟ ਬਾਰਡਰ ਹੋਏ, ਉਹਦੇ ਕਰਕੇ ਉਹਨਾਂ ਨੂੰ ਪ੍ਰੋਬਲਮ ਜ਼ਿਆਦਾ ਮਹਿਸੂਸ ਹੁੰਦੀਆਂ। ਉੱਦਾਂ ਦੇ ਇੰਟਰਸਟ ਉਹਨਾਂ ਦੇ ਉਹਨਾਂ ਮੁਲਕਾਂ 'ਚ ਹੋ ਸਕਦੇ, ਗਲਫ 'ਚ ਹੋ ਸਕਦੇ ਆ, ਪਰ ਮੈਨੂੰ ਲੱਗਦਾ ਕਿਉਂਕਿ ਨਿਊਕਲੀਅਰ ਪਾਵਰ ਹੋਣ ਕਰਕੇ ਦੁਨੀਆ ਦੇ ਕਿਸੇ ਵੀ ਸੈਂਸੀਬਲ ਮੁਲਕ ਦੀ ਇਹ ਇੱਛਾ ਨਹੀਂ ਹੈ ਮੇਰਾ ਵਿੱਚ ਹੌਟ ਬਾਰਡਰ ਹੋਵੇ। ਰਸਮਜੀਤ ਸਿੰਘ, ਡਾਕਟਰ ਜਗਵੰਤ ਸਿੰਘ ਦੇ ਇਸ ਜਵਾਬ ਦੇ ਨਾਲ ਤੁਸੀਂ ਇਤਫਾਕ ਰੱਖਦੇ ਹੋ? ਇਹ ਬੜਾ ਇਹਦੇ ਦੋਵੇਂ ਆਸਪੈਕਟ ਹੈਗੇ ਆ, ਉਹ ਇਹ ਵੀ ਨਹੀਂ ਚਾਹੁੰਦੇ ਕਿ ਅਸੀਂ ਦੋਸਤ ਹੋਈਏ, ਇਹ ਵੀ ਨਹੀਂ ਚਾਹੁੰਦੇ ਕਿ ਲੜਨ ਨਾ ਲੜਨ, ਔਰ ਇਹ ਵੀ ਨਹੀਂ ਚਾਹੁੰਦੇ ਕਿ ਇਹ ਲੜ ਪੈਣ, ਜੇ ਉਹ ਇਹ ਵੀ ਚਾਹੁੰਦੇ ਰਹਿਣ ਇੱਕ ਦੂਜੇ ਨੂੰ, ਹਾਂ ਉਹ ਇਸ ਤਰ੍ਹਾਂ ਹੀ ਥੋੜ੍ਹਾ ਜਿਹਾ ਇੱਧਰੋਂ ਚਿੰਜੜੀ ਛਿੜਦੀ ਰਹੇ, ਉੱਧਰ ਕੁਝ ਨਾ ਕੁਝ ਮਿਜ਼ਾਈਲ ਗਿਰਦਾ ਰਹੇ, ਇੱਧਰੋਂ ਇੱਕੋ ਇੱਕ ਦਾ ਇੱਧਰੋਂ ਗਿਰਦਾ ਰਹੇ, ਇਹ ਦੋਸਤੀ ਦਾ ਹੱਥ ਨਾ ਬਣੇ, ਇਹ ਨੇੜੇ ਨਾ ਆ ਜਾਣ। ਘੱਟੋ ਘੱਟ ਵੈਸਟਰਨ ਪਾਵਰਸ ਇਹ ਨਹੀਂ ਚਾਹੁੰਦੀਆਂ, ਜੇ ਇੰਨੀਆਂ ਹੀ ਸਾਨੂੰ ਚਾਹੁੰਦੀਆਂ ਹੁੰਦੀਆਂ ਤਾਂ ਉਹ ਅਲੱਗ ਕਰਕੇ ਹੀ ਨਾ ਜਾਂਦੀਆਂ, ਸਾਨੂੰ ਅੰਗਰੇਜ਼ ਅਲੱਗ ਕਰਕੇ ਹੀ ਨਾ ਜਾਂਦੇ, ਸਾਡੇ ਦੇਸ਼ ਨੂੰ ਤੋੜ ਕੇ ਹੀ ਨਾ ਜਾਂਦੇ, ਇਹੋ ਜਿਹੀਆਂ ਆਪਸ਼ਨਾਂ ਬਣਾਉਂਦੇ ਹੀ ਨਹੀਂ। ਇਹ ਉਹਨਾਂ ਦੀ ਬੜੇ ਵੱਡੀ ਇੱਕ ਡਿਜ਼ਾਈਨ ਦਾ ਪਾਰਟ ਸੀ ਜਿਹਦੇ ਵਿੱਚ ਅਸੀਂ ਵਿਕਟਮ ਬਣੇ, ਉਹਨਾਂ ਦੇ ਜਾਲ 'ਚ ਫਸੇ, ਕਿ ਉਹ ਮਾਰਕੀਟ ਉਹਨਾਂ ਦੀ ਹੈਗੀ ਆ, ਕਿਉਂਕਿ ਜੇ ਇਸ ਤਰ੍ਹਾਂ ਦਾ ਅਸੀਂ ਇੱਕ ਦੂਜੇ ਦੇ ਵਿਰੁੱਧ ਹਵਾ ਭਰਦੇ ਰਹਾਂਗੇ ਅਤੇ ਹਥਿਆਰ ਖਰੀਦਦੇ ਰਹਾਂਗੇ, ਜੇ ਇਹੋ ਜਿਹਾ ਦੋ ਤਿੰਨ ਕੁਦਰਤੀ ਅਸੀਂ ਮਿਲਟਰੀ ਆਪਣਾ ਬਜਟ ਘਟਾਵਾਂਗੇ। ਪਰ ਨਾਲ ਹੀ ਇਹ ਗੱਲ ਜਗਵੰਤ ਦੀ ਵੀ ਠੀਕ ਹੈ ਕਿ ਉਹ ਇਹ ਨਹੀਂ ਚਾਹੁੰਦੇ ਕਿ ਇੰਨਾ ਇੱਥੇ ਤਿੱਖਾ ਹੋ ਜਾਵੇ, ਜਿਹੜਾ ਜਦੋਂ ਵਾਰ ਵਾਰ ਜਾ ਕੇ UN ਦੇ ਵਿੱਚ ਜਾ ਕੇ ਇਮਰਾਨ ਖਾਨ ਨੇ ਕਿਹਾ ਆਪਣੇ 50 ਮਿੰਟ ਦੇ ਭਾਸ਼ਣ ਦੇ ਵਿੱਚ ਕਿ ਜੇ ਸਾਨੂੰ ਇੰਨਾ ਤੰਗ ਕਰੋਗੇ, ਜੇ ਸਾਡੇ 'ਤੇ ਕੋਈ ਹਮਲਾ ਹੋਊਗਾ ਤਾਂ ਸਾਡੇ ਪਾਸ ਅਸੀਂ ਮਰਨ ਨਾਲੋਂ ਇਹ ਜ਼ਿਆਦਾ ਸਮਝਾਂਗੇ ਕਿ ਅਸੀਂ ਨਿਊਕਲੀਅਰ ਵਾਰ ਵੱਲ ਨੂੰ ਚੱਲੀਏ। ਇਸ ਗੱਲ ਤੋਂ ਉਹ ਸਾਰੇ ਡਰੇ ਅਤੇ ਉਹਨਾਂ ਨੇ ਦਬਾਅ ਪਾ ਕੇ ਅਤੇ ਇਕਦਮ ਜਿਹੜਾ ਲਾਂਘੇ ਦੇ ਉੱਤੇ ਵੀ ਖੋਲ੍ਹਣ ਦੇ ਉੱਤੇ ਕਾਫੀ ਇਹ ਕੀਤਾ। ਇਹ ਅਰਦਾਸਾਂ ਦਾ ਆਪਣਾ ਆ, ਸਾਡੇ ਪੰਜਾਬੀਆਂ ਦਾ ਇੱਕ ਦੂਜੇ ਨਾਲ ਪਿਆਰ ਦਾ ਦੂਜਾ ਸੀਗਾ, ਤੀਜਾ ਇਹ ਇੰਟਰਨੈਸ਼ਨਲ ਫੈਕਟਰ ਵੀ ਸੀਗਾ ਜਿੱਥੇ ਉਹ ਨੇੜੇ ਹੋਏ। ਜੇ ਉਹ
जो जिस तरह दुनिया चाहन उस मुताबिक ये दुनिया में हाल की कड़ी चला रहे सरकार साड़ियाँ लोकल जरूर आ पर पहला ये देखते हैं कि उन्होंने अख किमें चमकती है फिर इतने ठीक है पुलर साहब इधरले पंजाब का तो सारे ने जिक्र कर लिया कि इधरले पंजाब की गल है जी दिल्ली घट सुनती हैगी है उधरले पंजाब की गल इस्लामाबाद सुनता देखो मैं अज की तरीक इस गल तो बिल्कुल सहमत नहीं कि इधरले पंजाब की गल अज का जो केंद्र है अज की जो केंद्र सरकार है वो नहीं सुनती ओजला साहब की गल का कोई जवाब दिता जाऊ देखो बिल्कुल बिल्कुल इन चीज़ों के जवाब आएंगे और क्योंकि दोबारा जिस तरीके हम गलबात चल रहा है हो सकता है कि आने वाले समय के सारे जो है लंघा पत्र से जोर लाओगे बतौर पंजाबी देखो सारे जोर ला रहे हैं पार्टी के ऊपर उठ के सारे जोर ला रहे हैं और साड़ी हुण भी एक मीटिंग हुई है मैं चार दिन उत्थे दिल्ली हुई सीगा और इन मुद्दों उत्ते जिहड़े एक वन टू वन मुद्दे ने पंजाब दे उहनां दे बहुत सारे मुद्दों उत्ते किसानी नूं लैके भी ड्रग्स नूं लैके भी लांघे नूं लैके बड़ी चीज़ों उत्ते जिहड़ा हैगा ईवन नवीं इंडस्ट्री नूं लैके भी जिहड़े उत्थे मुद्दे जिहड़े चक्के गए पंजाब दे इह नहीं कि नहीं चक्के जा रहे होर हर गल नूं सुनिया जांदा उत्थे दूसरी जिहड़ी गल बार बार इत्थे आ रही हैगी है अज इंटरनेशनल बेस दे उत्ते चाहे उह जिहड़ी वी पावर चाहे अमेरिका सीगा चाहे चाइना है रशिया नूं छड्ड दईए थोड़ा जिहा अगर असीं ते इह जिहड़ियां पावर ने जां यूरोपीयन कंट्रीज़ ने अज जो इकनोमिकल जिहड़ा वॉर है उहदे विच ने उह अज हथियारां दी वॉर चों निकल के इकनोमिकल जिहड़ी फाइट हैगी है कि असीं इकनोमिकली अपने आप नूं स्ट्रोंग करना है उहदे च आ चुके है और मैनूं लगता कि हथियारां वाला जिहड़ा मामला हैगा उह कितना कितें जिहड़ा है थोड़े जिहे एरिए नूं छड्ड के जिहड़ा कि स्पैशली जिहड़े मुस्लिम कंट्रीज़ ने जिथे अज भी कई थां ते वॉर चल रही है जां आपस में लड़ाइयां चल रही ने उहनां नूं छड्ड दईए ते बाकी जगह दे उत्ते अज व्यापार दे तौर दे उत्ते सोचा जांदा कि साडा व्यापार जिहड़ा है अहीं कित्थे वध अपना जिहड़ा शेयर कर सकते हैं भुल्लर जी ਪੁੱਲਰ ਜੀ ਅਮਰੀਕਾ ਕੋਲ ਕੁਝ ਵੇਚਣ ਲਈ ਹੈ ਹੀ ਨਹੀਂ ਬਿਨਾਂ ਹਥਿਆਰਾਂ ਤੋਂ ਨਹੀਂ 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 ਇਸ ਤਰ੍ਹਾਂ ਨਹੀਂ ਹੈਗਾ ਅਮਰੀਕਾ ਦੇ ਕੋਲ ਖਰੀਦਣ ਨੂੰ ਤੇ ਬਹੁਤ ਕੁਝ ਹੈ ਠੀਕ ਠੀਕ ਡਾਟਾ ਕਰ ਕਲੋਜ਼ਿੰਗ ਮੈਂ ਤੁਹਾਡਾ ਚਾਹੀਦੇ ਆ ਕਰਤਾਰਪੁਰ ਲਾਂਘੇ ਜ਼ਰੀਏ ਜਿਹੜੇ ਸੰਗਤ ਹੈਗੀ ਆ ਉਹ ਘੱਟ ਜਾ ਰਹੀ ਹੈਗੀ ਆ ਜਿਹੜੇ ਲਾਂਘੇ ਸਾਡੇ ਆਲਰੇਡੀ ਹੈਗੇ ਆ ਜਿਹਨਾਂ ਨੂੰ ਅਸੀਂ ਖੋਲ ਸਕਦੇ ਹੈਗੇ ਆ ਉਹਨਾਂ ਤੇ ਵਪਾਰ ਠੱਪ ਪਿਆ ਹੈਗਾ ਅਸੀਂ ਕਿਹੜੇ ਗਵਾਂਢੀ ਨੂੰ ਚਾਹੁੰਦੇ ਹਾਂ ਸਾਡੇ ਨੇੜੇ ਰਹੇ ਦੇਖੋ ਗੱਲ ਮੋਟੀ ਇਹ ਹੈ ਬੇਸ਼ੱਕ ਭੁੱਲਰ ਸਾਹਿਬ ਨੇ ਸਾਰੀਆਂ ਗੱਲਾਂ ਕਹੀਆਂ ਨੇ ਪਰ ਮੈਂ ਇਹਨਾਂ ਨਾਲ ਮੁਤਫਿਕ ਨਹੀਂ ਹਾਂ ਕਿਉਂ ਅਮਰੀਕਾ ਦੀਆਂ ਸਿਰਫ ਤਿੰਨ ਇੰਡਸਟਰੀਜ਼ ਨੇ ਵਾਰ ਇੰਡਸਟਰੀ ਫੂਡ ਇੰਡਸਟਰੀ ਅਤੇ ਡਰੱਗ ਇੰਡਸਟਰੀ ਸਭ ਤੋਂ ਜ਼ਿਆਦਾ ਬਿਮਾਰੀਆਂ ਫੈਲਣ ਦੁਨੀਆ 'ਚ ਸਭ ਤੋਂ ਜ਼ਿਆਦਾ ਜੰਕ ਫੂਡ ਵਿਕੇ ਦੁਨੀਆ 'ਚ ਜੰਗ ਟੈਨਸ਼ਨ ਬਣੀ ਰਹੇ ਇਹ ਠੀਕ ਹੈ ਮੈਂ ਦੋਨਾਂ ਪੈਨਲਿਸਟਾਂ ਨਾਲ ਸਹਿਮਤ ਹਾਂ ਵੀ ਉਹ ਐਂ ਨਹੀਂ ਚਾਹੁੰਦੇ ਵੀ ਇਹ ਬੰਬ ਹੀ ਚਲਾ ਦੇਣ ਪਰ ਉਹ ਇਹ ਵੀ ਚਾਹੁੰਦੇ ਨੇ ਇਹਨਾਂ 'ਚ ਕਿਸਮਿਸ ਚੱਲਦੀ ਰਹੇ ਖਿੱਚਾਤਾਣੀ ਜ਼ਰੂਰ ਰਹੇ ਇੰਡੀਆ ਨੂੰ ਤੁਸੀਂ ਮੈਨੂੰ ਦੱਸੋ ਬੰਗਲਾਦੇਸ਼ ਤੋਂ ਕੋਈ ਖਤਰਾ ਨਹੀਂ ਹੈ ਬੰਗਲਾਦੇਸ਼ ਤਾਂ ਬਹੁਤ ਹੀ ਛੋਟਾ ਹੈ ਅੱਜ ਜੇ ਅਸੀਂ ਚਾਹੇ ਅਸੀਂ ਰਾਫੇਲ ਖਰੀਦੇ ਹਾਂ ਚਾਹੇ ਅਸੀਂ ਆਹ ਜਿਹੜਾ ਹੁਣ ਯੂ ਐਨ ਸਿਕਿਉਰਿਟੀ ਕੌਂਸਲ 'ਚ ਮਾਮਲਾ ਗਿਆ ਉੱਥੇ ਚੀਨ ਨੇ ਅਤੇ ਆਪਣਾ ਫਰਾਂਸ ਨੇ ਇਹ ਹਿੰਦੁਸਤਾਨ ਦੇ ਹੱਕ 'ਚ ਵੋਟ ਪਾਈ ਹੈ ਇੰਗਲੈਂਡ ਨੇ ਅਤੇ ਰੂਸ ਨੇ ਸਾਡੇ ਉਲਟ ਪਾਈ ਹੈ ਅਤੇ ਜਿਹੜਾ ਹੈਗਾ ਅਮਰੀਕਾ ਉਹਨੇ ਵਿੱਚ ਵਿਚਾਲਾ ਰੱਖਿਆ ਇਹ ਕਿਵੇਂ ਹੋਇਆ ਨਾਲ ਦੀ ਨਾਲ ਸਮਝੌਤੇ ਹੋ ਗਏ ਨਾਲ ਦੀ ਨਾਲ ਰੂਸ ਨੂੰ ਅਤੇ ਇਹਨਾਂ ਰੂਸ ਨੇ ਸਾਡੇ ਹੱਕ 'ਚ ਪਾਈ ਹੈ ਰੂਸ ਨੂੰ ਅਤੇ ਫਰਾਂਸ ਨੂੰ ਰੱਖਿਆ ਸਕਦਾ ਨਾਲ ਦੀ ਨਾਲ ਹੋਰ ਠੇਕਾ ਦਿੱਤਾ ਸੋ ਜਦ ਅਸੀਂ ਇਹ ਇੱਕ ਇਹ ਡਿਪਲੋਮੇਸੀ ਅੱਜ ਕੱਲ੍ਹ ਵਪਾਰ ਦੀ ਡਿਪਲੋਮੇਸੀ ਹੈ ਵੱਡੀ ਪਰ ਉਹਦੇ 'ਚ ਹਥਿਆਰ ਬਹੁਤ ਹਥਿਆਰ ਹੀ ਵਪਾਰ ਹੈ ਅੱਜ ਹਥਿਆਰ ਬਹੁਤ ਵੱਡਾ ਵਪਾਰ ਹੈ ਇੱਕ ਦੂਜੀ ਗੱਲ ਮੈਂ ਇਹ ਕਹਿਣਾ ਚਾਹੂੰਗਾ ਵੀ ਜਿੱਥੋਂ ਤੱਕ ਸਵਾਲ ਹੈ ਮੁਲਕ ਦਾ ਜਿਹੜਾ ਅੱਜ ਮੁਲਕ ਦੀ ਸਾਡੇ ਦੀ ਹਾਲਤ ਹੈ ਉਹਦੇ ਵਿੱਚ ਸਾਨੂੰ ਹਥਿਆਰਾਂ ਵੱਲ ਜਾਣ ਦੀ ਬਜਾਏ ਸਾਨੂੰ ਕੋਈ ਇੱਦਾਂ ਦੇ ਆਲ-ਦਲ ਦੇ ਖਤਰੇ ਡਟ ਪਹਿਲਾਂ ਕਰਕੇ ਮੈਂ ਇੱਕ ਸਵਾਲ ਤੁਹਾਨੂੰ ਕਰਨਾ ਵੀ ਚਾਹੁੰਦਾ ਸੀਗਾ ਸਾਡਾ ਬਹੁਤਾ ਵੱਡਾ ਹਿੱਸਾ ਮੀਡੀਆ ਦਾ ਅਸੀਂ ਇਹ ਚਲਾ ਰਹੇ ਹਾਂ ਵਾਰ ਪਾਕਿਸਤਾਨ ਗਰੀਬ ਹੈ ਪਾਕਿਸਤਾਨ ਲਾਚਾਰ ਹੈ ਪਾਕਿਸਤਾਨ ਦੇ ਮੰਦੇ ਹਾਲ ਹੈ ਅਸੀਂ ਇਹ ਕਿਉਂ ਨਹੀਂ ਗੱਲ ਕਰਦੇ ਕਿ ਅਸੀਂ ਦੋਵੇਂ ਮੁਲਕ ਮਿਲ ਕੇ ਚੰਗੇ ਕਿਵੇਂ ਹੋ ਸਕਦੇ ਅਸੀਂ ਇਹ ਗੱਲ ਵੱਲ ਕਿਉਂ ਨਹੀਂ ਜਾ ਰਹੇ ਮੈਂ ਇਸੇ 'ਤੇ ਆ ਰਿਹਾ ਐਗਜੈਕਟਲੀ ਇਹੀ ਕਹਿਣਾ ਅਸੀਂ ਕੀ ਕਰਦੇ ਹਾਂ ਅਸੀਂ ਇਹ ਦੱਸਣ ਦੀ ਕੋਸ਼ਿਸ਼ ਕਰਦੇ ਜਾਂ ਤਾਂ ਪਾਕਿਸਤਾਨ ਜਾਂ ਪਾਕਿਸਤਾਨੀ ਕਹਿਣ ਦੀ ਕੋਸ਼ਿਸ਼ ਕਰਦੇ ਵੀ ਹਿੰਦੁਸਤਾਨੀ ਆਏ ਨੇ ਸਾਡੇ ਦੋਨਾਂ ਮੁਲਕਾਂ 'ਚ ਗੁਰਬਤ ਹੈ ਇਹ 'ਚ ਕੋਈ ਸ਼ੱਕ ਨਹੀਂ ਹੈ ਸਾਡੇ ਘੱਟ ਹੈ ਫਿਰ ਵੀ ਨਹੀਂ ਅਸੀਂ ਸਾਡੇ ਘੱਟ ਹੈ ਨਹੀਂ ਨਹੀਂ ਅਸੀਂ ਤਰੱਕੀ ਜ਼ਿਆਦਾ ਕਰੀਏ 'ਚ ਕੋਈ ਸ਼ੱਕ ਨਹੀਂ ਹੈ ਊਂ ਵੀ ਟੈਕਨੋਲੋਜੀਕਲੀ ਵੀ ਮੈਨ ਪਾਵਰ ਦੇ ਤੌਰ 'ਤੇ ਵੀ ਸਾਡੇ ਤਾਂ ਅਮਰੀਕਾ ਦੇ ਵਿੱਚ ਅਸੀਂ ਕੰਪੀਟ ਕਰਦੇ ਹਾਂ ਅੱਜ ਇੱਕ ਤਾਂ ਵਰਲਡ ਬੈਂਕ ਦਾ ਇਹ ਇੰਟਰਸਟ ਹੈ ਕਿ ਹਿੰਦੁਸਤਾਨ ਦੇ ਡਾਕਟਰ ਇੰਜੀਨੀਅਰ ਇਕੋਨੋਮਿਸਟ ਬੁੱਧੀਜੀਵੀ ਐਜੂਕੇਸ਼ਨਿਸਟ ਸਾਇੰਟਿਸਟ ਉਹ ਥੱਲੇ ਰਹਿਣ ਤਾਂ ਕਿ ਥਰਡ ਵਰਲਡ 'ਚੋਂ ਇਹਨਾਂ ਨੂੰ ਉਹ ਮੈਂ ਵਰਲਡ ਬੈਂਕ ਦੀਆਂ ਰਿਪੋਰਟਾਂ ਦੱਸ ਰਹੀਆਂ ਵਪਾਰ ਕਿੰਨਾ ਘਟਦਾ ਉਹੀ ਮੈਂ ਕਹਿੰਦਾ ਉਹੀ ਪੜ੍ਹ ਕੇ ਦੇ ਆਰ ਇੰਟਰਸਟਡ ਕਿ ਘਟੇ ਕਿਉਂਕਿ ਵਪਾਰ ਫਿਰ ਉਹਨਾਂ ਨਾਲ ਵਧੇਗਾ ਨਾ ਸੋ ਇਸ ਕਰਕੇ ਕੋਈ ਵਪਾਰੀ ਨਹੀਂ ਚਾਹੁੰਦਾ ਅੱਜ ਵੀ ਇਹ ਛੋਟੇ ਛੋਟੇ ਮੁਲਕ ਆਪਸ ਵਿੱਚ ਵਪਾਰ ਕਰਨ ਚਾਹੇ ਬ੍ਰਿਕਸ ਕੰਟਰੀ ਹੋਣ ਚਾਹੇ ਜੋ ਮਰਜ਼ੀ ਕੋਈ ਰੋਕ ਰਿਹਾ ਬਾਹਰੋਂ ਰੋਕ ਰਿਹਾ ਡਾਕਟਰ ਜਵਾਨ ਸਿੰਘ ਲਾਸਟ ਮਿੰਟ ਤੁਹਾਡੇ ਫਟਾਫਟ ਨਹੀਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਸੀ ਵੀ ਇਹ ਗੱਲ ਮੈਂ ਬਿਲਕੁਲ ਸਹਿਮਤ ਹਾਂ ਕਿ ਐਸੇ ਇੰਟਰਨੈਸ਼ਨਲੀ ਬਹੁਤ ਸਾਰੇ ਜਿਹੜੇ ਫੈਸਲੇ ਆ ਉਹ ਤੁਹਾਡੇ ਇਕਨੋਮਿਕਸ ਅਤੇ ਟ੍ਰੇਡ ਦੇ ਰਿਲੇਸ਼ਨ ਦੀ ਸ਼ੈਡੋ ਦੇ ਵਿੱਚ ਹੀ ਡਿਸਾਈਡ ਹੁੰਦੇ ਆ ਜਿਹੜੇ ਦੇਖਣ ਨੂੰ ਪੋਲੀਟੀਕਲ ਲੱਗਦੇ ਆ ਦੂਸਰੇ ਸਮੋਤੇ ਲੱਗਦੇ ਆ ਪਰ ਜਦੋਂ ਤੁਸੀਂ ਉਸ ਮੌਕੇ ਦੀ ਉਸ ਤੋਂ 2 ਮਹੀਨੇ ਦੀਆਂ ਅੱਗੇ ਪਿੱਛੇ ਦੀਆਂ ਜਿਹੜੇ ਡਿਵੈਲਪਮੈਂਟਸ ਨੂੰ ਦੇਖੋਗੇ ਤਾਂ ਤੁਹਾਨੂੰ ਸਮਝ ਆ ਜਾਂਦਾ ਕਿ ਕਿਸ ਤਰ੍ਹਾਂ ਹੋਇਆ ਮੈਂ ਤੁਹਾਨੂੰ ਇੱਕ ਬੜੀ ਕੰਕਰੀਟ ਐਗਜ਼ਾਮਪਲ ਦਿੰਦਾ
पिछे जे अपने साढ़े फाइनेंस मिनिस्टर जी तरह ने 1,45,000 करोड़ के कारपोरेट टैक्स घटाया जो होया तो उसनों सारे इकोनमिस्ट जरा जिदा जो इंटरस्ट उस सारा बोलता है। मैनू बड़ी हैरानगी लगी क्योंकि कारपोरेट टैक्स घटा रहे थे उसनों घटा के 25% का लोंग टर्म टारगेट से ऐसे उस तो भी थले चले गए और सडनली चले गए। वो ये क्या गया ना कारपोरेट टैक्स इन्हों का प्रॉफिट बढ़ेगा तो मैं उसनों इस तरीके देख रहा है कि कारपोरेट का प्रॉफिट बदलना इंपलायमेंट जनरेट नहीं होनी तो जोड़ा कंजम्पशन का एक एंगल है वो तो इस तरह पूरा नहीं होएगा पर इन्होंने इन्ना क्यों कर दिता। पर जदों फिर उसने देखा भी कि पास किदा होया नरेंद्र मोदी जी दे USA दे विजिट तो पहला कैबिनेट मीटिंग तो बगैर ही फैसला किया गया। वो रूल 16 है जिस प्राइम मिनिस्टर कैबिनेट मसला लजाए बगैर फैसला कर सकता वो उन्होंने जाने तो सिर्फ 2 दिन पहला होया और उस एक सीधी जी सी कि जी अमेरिका की कारपोरेट है उन्होंने कहना कि जो थोड़े लिए इतने इंटरस्ट है ਤੁਸੀਂ ਪ੍ਰੋਫਿਟ ਕਮਾਇਆ ਉਹਦਾ ਪ੍ਰੋਫਿਟ ਤੇ ਵਧਾ। ਚਲੋ ਬਹੁਤ ਧੰਨਵਾਦ ਡਾਕਟਰ ਜਵੰਤ ਸਿੰਘ ਤੁਹਾਡਾ, ਡਾਕਟਰ ਪਹਿਲਾ ਕਰਕੇ ਤੁਹਾਡਾ ਬਹੁਤ ਧੰਨਵਾਦ, ਪੱਲਰ ਸਾਹਿਬ ਤੁਹਾਡਾ ਬਹੁਤ ਧੰਨਵਾਦ, ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ। ਕੁੱਲ ਮਿਲਾ ਕੇ ਗੱਲ ਇਹ ਹੈਗੀ ਹੈ ਕਿ ਜਦੋਂ ਕਾਰਪੋਰੇਟ ਦੀ ਗੱਲ ਹੋਵੇ ਉਦੋਂ ਨਾ ਕੁਲੀ ਦੀ ਗੱਲ ਹੋਵੇਗੀ ਨਾ ਕਿਸਾਨ ਦੀ ਗੱਲ ਹੋਵੇਗੀ। ਜਦੋਂ ਇਹੋ ਜਿਹੀਆਂ ਗੱਲਾਂ ਹੋਣਗੀਆਂ ਤਾਂ ਫਿਰ ਤੁਸੀਂ ਅਸੀਂ ਸੋਚ ਸਕਦੇ ਹੈ ਕਿ ਵਪਾਰ ਦੇ ਲਾਂਘੇ ਕੌਣ ਖੋਲ੍ਹੇਗਾ। ਵਪਾਰ ਦੇ ਲਾਂਘੇ ਖੋਲ੍ਹਣ ਦੀ ਚਾਬੀ ਸ਼ਾਇਦ ਹੋਰ ਮੁਲਕਾਂ ਦੇ ਹੱਥ ਵਿੱਚ ਹੈ ਕੀ ਹੈ ਜਿਹੜੇ ਹਥਿਆਰਾਂ ਜ਼ਰੀਏ ਵਪਾਰ ਕਰਨ ਬਾਰੇ ਸੋਚਦੇ ਹੈ। ਦੋਹਾਂ ਮੁਲਕਾਂ ਦੇ ਵਿਚਾਲੇ ਜਿਹੜੇ ਆਪਸੀ ਸੱਭਿਆਚਾਰ ਅਤੇ ਜਿਹੜੇ ਸਮਝੌਤੇ ਜਿਹੜੀ ਸਾਂਝ ਦੇ ਸੌਦੇ ਹੈਗੇ ਆ ਜਾਂ ਉਹਨਾਂ ਦੇ ਵਪਾਰ ਹੈਗੇ ਜਾਂ ਉਹਨਾਂ ਦਾ ਆਦਾਨ ਪ੍ਰਦਾਨ ਹੈਗਾ ਜਾਂ ਉਹਨਾਂ ਦਾ ਸਹਿਚਾਰ ਹੈਗਾ ਉਸ ਬਾਰੇ ਨਹੀਂ ਸੋਚਦੇ ਹੈਗੇ। ਜਦੋਂ ਇਹਨਾਂ ਨੇ ਕਿਹਾ ਸੀਗਾ ਕਿ ਮਿਲ ਕੇ ਬੈਠਦੇ ਵੀ ਆ ਅਤੇ ਗੱਲਬਾਤ ਨਹੀਂ ਹੁੰਦੀ ਘੂਰਦੇ ਰਹਿੰਦੇ ਹੈਗੇ ਆ ਅਤੇ ਮੈਨੂੰ ਇੱਕ ਜਾਂਦਿਆਂ ਦੇ ਸ਼ੇਅਰ ਯਾਦ ਆ ਗਿਆ ਕਹਿੰਦਾ ਮਿਲ ਕੇ ਬੈਠੇ ਵੀ ਔਰ ਕੋਈ ਬਾਤ ਨਾ ਹੋ ਖੁਦਾ ਕਰੇ ਕਭੀ ਐਸੀ ਮੁਲਾਕਾਤ ਨਾ ਹੋ। ਬਹੁਤ ਧੰਨਵਾਦ।